ਸਜੀ ਸੁਰਖ ਜੋੜੇ ਮੇ ਚਾਂਦ ਸੀ ਦੁਲਹਨ ਫਲਕ ਸੇ ਜ਼ਮੀਂ ਪੇ ਪਰੀ ਖੁਸ਼ੀਆਂ ਆਉਣ, ਤਾਰੋ ਨਾਲ ਤੇਰਾ ਵਿਆਹ ਹੋਵੇ, ਭੰਗੜੇ ਪੈਣ ਅਤੇ ਜੀਤੇ ਦੀ ਹਿੱਕ 'ਤੇ ਸੱਪ ਲੱਟਣ, ਇਹ ਨਹੀਂ ਮੈਂ ਹੋਣ ਦਿੰਦਾ। ਕਾਲਾ ਸਿੱਧੂ ਪ੍ਰੈਜ਼ੈਂਟਸ। ਉਹ ਦੋ ਤਿੰਨ ਬੰਦੇ ਰਹੇ, ਇਹਨਾਂ ਨੂੰ ਵੀ ਕਹਿ ਦਿੰਦੇ, ਲੈ ਪਾਪਾ ਦਾਨ ਹੋ ਗਿਆ। ਉਹ ਕੀ ਹਾਲ ਹੈ ਪਾਪੇ? ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? ਬਸ ਹੁਕਮ ਦੱਸੋ। ਮਾਰਾ ਤੇਰੇ ਘਰੀ ਜਾਣਾ ਸੀ, ਚੱਲ ਤੁਸੀਂ ਸਰ ਗਿਆ। ਅੱਛਾ ਅੱਛਾ ਦੱਸੋ, ਤੇ ਆਪਣੇ ਮੁੰਡੇ ਦਾ ਵਿਆਹ ਹੈ? ਅੱਛਾ ਅੱਛਾ, ਪਹੁੰਚੋ ਜ਼ਰੂਰ। ਹੈ ਮੈਂ ਕਿਹਾ ਭਾਜੀ ਜ਼ਰੂਰ ਪਹੁੰਚਾਂਗੇ ਜਮਾਂ, ਹਰ ਹਾਲਤ ਜੀ। ਤੁਸੀਂ ਵੀ ਪਹੁੰਚੋ ਹੈ? ਠੀਕ ਹੈ, ਹਾਂ ਚੰਗਾ। ਚਲੋ ਇੱਕ ਦੋ ਬੰਦੇ ਹੈਗੇ ਬਸ, ਲੈ ਰੋਸ਼ਨੀ ਖਾ ਲੈ ਦੋ ਦਿਨ ਪੱਠੇ ਤੂੰ, ਦੋ ਦਿਨ ਦੀ ਪ੍ਰਾਹੁਣੀ ਹੈ ਮੈਂ ਤੇ, ਫਿਰ ਯਾਦ ਕਰੇਂਗੀ ਤਾਰੋ ਕਿੱਧਰ ਗਈ। ਉਹ ਕੋਈ ਗੱਲ ਨਹੀਂ ਦਾਰੋ, ਸਭ ਨੇ ਜਾਣਾ ਹੀ ਹੁੰਦਾ ਹੈ, ਤੂੰ ਤਾਂ ਇੱਦਾਂ ਕਰ ਰਹੀ ਜਿਵੇਂ ਇਕੱਲੀ ਤੂੰ ਜਾ ਰਹੀ ਹੈ। ਇਹ ਤੇ ਮੈਨੂੰ ਪਤਾ ਹੈ ਬਿੱਲੇ ਵੀਰ, ਤੈਨੂੰ ਤੇ ਬੜੀ ਖੁਸ਼ੀ ਹੈ ਮੇਰੇ ਜਾਣ ਦੀ, ਪਤਾ ਨਹੀਂ ਮੇਰੀ ਕੀ ਤਕਲੀਫ ਹੈ ਤੈਨੂੰ। ਖੁਸ਼ੀ ਕੋਈ ਨਹੀਂ ਹੈ ਦਾਰੋ, ਆ ਦੇਖ ਸਾਲੀ ਨੂੰ ਕੋਈ ਕੱਪੜੇ ਦਾ ਦਵਾ ਦੇ ਵਿਆਹ ਆਏ। ਬਿੱਲੇ ਵੀਰ ਅਸੀਂ ਜਾਵਾਂਗੇ ਮੰਡੀ, ਸੋਹਣੇ ਸੋਹਣੇ ਕੱਪੜੇ ਮੈਂ ਆਪੇ ਦਵਾ ਕੇ ਲੈ ਕੇ ਆਉਣੇ ਇਹਨਾਂ ਨੂੰ। ਹਾਂ ਕੋਈ ਨਹੀਂ, ਤਾਂ ਮੈਂ ਪਾ ਦੇਣੇ ਕੱਖ ਤੇ ਇਹਨਾਂ ਨੂੰ, ਤੂੰ ਆਪਣੀ ਤਿਆਰੀ ਰੱਖ ਬਸ। ਹੁਣ ਸਰਦਾਰ ਨੇ ਕਹਿ ਦੇਣਾ ਇੱਕ ਦੋ ਦਿਨਾਂ ਦੇ ਵਿੱਚ ਵੀ ਤੈਨੂੰ ਲੈ ਕੇ ਜਾਣਾ। ਕੋਈ ਗੱਲ ਨਹੀਂ, ਤਿਆਰੀ ਤੇ ਅਸੀਂ ਫਟਾਫਟ ਕਰ ਲੈਣੀ ਆ, ਇਹਨਾਂ ਕਿਹੜੇ ਟਾਈਮ ਲੱਗਣਾ, ਸਭੋ ਬਾਬੇ ਮੀਨਾ ਹੈ ਮੈਂ, ਤਿੰਨ ਜਣੇ ਹੈਗੇ ਅਸੀਂ। ਉਹ ਦਾਰੋ ਫਿਰ ਵੀ ਕੱਪੜੇ ਲੀੜੇ ਕੁਛ ਤੇ ਕਰ ਲੈ, ਐਵੇਂ ਥੋੜਾ ਨਾ ਚਲੀ ਜਾਣੇ ਤੇ। ਚਲ ਠੀਕ ਹੈ ਵੀਰੇ, ਕਰ ਲਾਂਗੇ ਤਿਆਰੀ। ਹਾਂ ਪੈਸੇ ਕੋਈ ਨਹੀਂ ਹੁਣ ਕਰ। ਪੈਸੇ ਕਿਉਂ ਨਹੀਂ ਹੈ ਪਤਾ ਹੀ ਹੈ, ਵਿਆਹ ਹੈ। ਉਦਾਰ ਵਿਆਹ ਦੇ ਇੰਨਾ ਕਿੰਨੀ ਆਪਾਂ ਨੂੰ ਕਮਾਈ ਏ, ਥੋੜੇ ਮੋਟੇ ਪੈਸੇ ਨੇ, ਉਹ ਤੇਰੇ ਕੱਪੜਾ ਲੀੜਾ ਆ ਜਾਣਾ, ਹੋਰ ਪੈਸਾ ਕੋਈ ਨਹੀਂ। ਆਪਾਂ ਕਰਨਾ ਵੀ ਤੇ ਕੱਪੜਾ ਲੀੜਾ ਹੀ ਹੈ, ਸਰਦਾਰ ਨੇ ਕਿਹੜੇ ਕੁਝ ਮੰਗਿਆ ਆਪਣੇ ਤੋਂ, ਉਹਨੇ ਆਪੇ ਕਰ ਦੇਣਾ ਸਭ ਕੁਝ। ਫੇਰ ਵੀ ਕੁਝ ਤੇ ਖਰਚਾ ਕਰਾਉਣੀ ਨਾ, ਇਦਾਂ ਥੋੜਾ ਨਾ ਤੈਨੂੰ ਲੈ ਜਾਣਾ ਉਹਨਾਂ ਨੇ। ਚੱਲ ਤੂੰ ਫਿਕਰ ਨਾ ਕਰ, ਹੈ ਮੈਂ ਵਾਧੂ। ਹਾਂ ਚੱਲ ਤੂੰ ਕਹਿ ਦੀ ਸਰਦਾਰ ਨੂੰ ਕਿ ਸਾਡੇ ਕੋਲ ਦੇਣ ਲੈਣ ਨੂੰ ਕੁਝ ਨਹੀਂ ਹੈ। ਮੈਂ ਤੇ ਪਹਿਲੀ ਕਹਿ ਰੱਖਿਆ, ਉਹ ਇਦਾਂ ਦਾ ਬੰਦਾ ਨਹੀਂ ਹੈ ਵੀਰੇ, ਹਲੇ ਵੀ ਤੈਨੂੰ ਯਕੀਨ ਨਹੀਂ ਹੋਇਆ ਤੇਰਾ ਇਲਾਜ ਕਰਾਤਾ ਉਹਨੇ ਪੈਸੇ ਲਾ ਕੇ। ਉਹ ਤੇ ਗੱਲ ਠੀਕ ਹੈ, ਤਾਂ ਹੀ ਤਾਂ ਤੇਰਾ ਵਿਆਹ ਕਰ ਰਿਹਾ। ਚੱਲ ਮੈਂ ਵੇਖ ਲਾ ਤੇਰਾ, ਕਰ ਲੈ ਆਪਣੇ ਕੰਮ। ਬਿੱਲੇ ਵੀਰ ਦਾ ਵੀ ਨਾ ਕੁਝ ਪਤਾ ਹੀ ਨਹੀਂ ਲੱਗਦਾ, ਐਵੇਂ ਬੋਲਦਾ ਰਹਿੰਦਾ ਸਾਰਾ ਦਿਨ। ਕਿਸੇ ਤੇ ਤਾਂ ਬੰਦਾ ਯਕੀਨ ਕਰ ਲੈ, ਇਹਨੂੰ ਕਿਸੇ ਤੇ ਵੀ ਯਕੀਨ ਨਹੀਂ ਆਉਂਦਾ। ਮੈਨੂੰ ਤਾਂ ਇਹਦੀ ਗੱਲ ਦਾ ਗੁੱਸਾ ਨਹੀਂ ਮੰਨਣਾ। ਨਹੀਂ ਨਹੀਂ ਭੈਣਾ, ਮੈਂ ਤਾਂ ਕੀ ਗੁੱਸਾ ਕਰਨਾ ਹੈ, ਜੀਜੇ ਦਾ ਸੁਭਾਅ ਹੀ ਇਦਾਂ ਦਾ ਹੈ। ਚੱਲ ਕੋਈ ਗੱਲ ਨਹੀਂ ਮੀਨਾ, ਤੂੰ ਕੱਪੜਾ ਲੀੜਾ ਠੀਕ ਕਰ ਲੈ ਆਪਣਾ, ਤੇ ਮੈਂ ਝਾੜੂ ਕੱਢਦਾ ਇੱਥੋਂ। ਹਾਂ ਗਾ, ਫਿਰ ਜਲਦੀ ਜਲਦੀ ਤਿਆਰੀ ਕਰ ਲਾਂਗੇ। ਇਹ ਬਿੱਲੀ ਨੇ ਆ ਕੇ ਫਿਰ ਬੋਲਣ ਲੱਗ ਜਾਣਾ, ਕਰ ਲੈ ਕੱਪੜੇ ਠੀਕ। ਮੈਂ ਕਰਦੀ ਹਾਂ ਤੇ ਮੈਂ ਝਾੜੂ ਲਾ ਦਾਂ। ਲੈ ਆ ਵੀ ਪੰਚਾਇਤ ਬੈਠੀ, ਇਹਨਾਂ ਨੂੰ ਕਹਿ ਦੀ। ਹੋਰ ਭਾਈ ਪੰਚਾਇਤ ਕੀ ਹਾਲ ਹੈ? ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ। ਸਤਿ ਸ਼੍ਰੀ ਅਕਾਲ, ਤੇ ਕੱਲ ਨੂੰ ਮੇਰੇ ਮੁੰਡੇ ਦਾ ਵਿਆਹ ਹੈ। ਠੀਕ ਹੈ ਜੀ, ਸਾਰੀ ਪੰਚਾਇਤ ਪਹੁੰਚੋ ਜਰੂਰ। ਹੈ ਪਹੁੰਚਾਂਗੇ ਸਰਪੰਚ ਸਾਹਿਬ, ਜ਼ਰੂਰ ਪਹੁੰਚਾਂਗੇ ਜੀ, ਪਹੁੰਚਾਂਗੇ ਜੀ, ਪਹੁੰਚਾਂਗੇ। ਪਤਾ ਨਹੀਂ ਕੀ ਰੌਲਾ ਪਾਇਆ ਜੀ, ਇੰਨਾ ਬੋਲੀ ਜਾਂਦੇ ਆ। ਸਰਦਾਰ ਨੂੰ ਪੈਸੇ ਫੇਰ ਵੀ ਕੁਛ ਤੇ ਦੇਣਾ ਪਏਗਾ ਨਾ, ਆਪਣੇ ਕੋਲ ਤੇ ਕੁਛ ਵੀ ਨਹੀਂ ਹੈ, 1000-2000 ਨਾਲ ਵਿਆਹ ਥੋੜਾ ਹੋਣਾ ਹੈ। ਚੱਲ ਦੇਖ ਲਓ ਸਰਦਾਰ ਅਰਗੇ ਕੀ ਕਹਿੰਦੇ ਆ, ਫਿਰ ਕੋਈ ਹੱਲ ਕਰ ਲੈਣਾ ਹੈ। ਹਾਂ ਮੈਂ ਤਾਂ ਜੋ ਕਮਾਏ ਉਹ ਸਾਰੇ ਖਾ ਗਏ, ਬਸ ਉਹ ਲਾ ਦਿੱਤੇ, ਕਦੇ ਤੇਰੇ ਸੂਟ ਆਏ, ਕਦੇ ਉਹਦੇ ਆ ਗਏ, ਕਦੇ ਕੁਛ ਲੈ ਆਉਂਦਾ। ਉਹ ਚੰਦ ਪਤਾ ਨਹੀਂ ਕਿੱਥੇ ਗਿਆ, ਉਹਨੂੰ ਗਿਆ ਸੀਗਾ ਕੋਈ ਮੱਝ ਵੇਚ ਦਿੰਦੇ।
ਤਾਰੋ ਨੂੰ ਦੋ ਸੂਟ ਬਣਾ ਦਿੰਦੇ ਪਹਿਲਾਂ ਬਣਾ ਦੇਗਾ ਦਰਜੀ ਤੋ ਗਿਆ ਇਹ ਵੀ ਲੈ ਲੈ ਵੀ ਜਿਹੜੇ ਸੂਟ ਪਸੰਦ ਆਉਂਦਾ ਸਮਾ ਲੈ ਬਣਵਾ ਲੈ ਵਿਆਹ ਸਿਰਤੀ ਆਏ ਅਜੇ ਕੁਛ ਕਰਦੀ ਨਹੀਂ ਉਹ ਸਾਲੀ ਆਈ ਹੈ ਉਹ ਤੇਰੀ ਭੈਣ ਆ ਉਹਨੂੰ ਵੀ ਕਹਿ ਦੇ ਉਹ ਕੀ ਕਹਿਣਾ ਉਹਨੇ ਕਿ ਮੈਂ ਜੀਜੇ ਕੋਲ ਵਿਆਹ ਕੇ ਸੀ ਮੈਨੂੰ ਸੂਟ ਕੋਈ ਨਹੀਂ ਲੱਗੇ ਦਿੱਤਾ ਆ ਤਾਰੋ ਦੇ ਨਾਲ ਹੀ ਲਿਆਏਗੀ ਉਹ ਵੀ ਇੱਕ ਸੂਟ ਉਹਨਾਂ ਨੂੰ ਕਹਿ ਦੇ ਮੈਂ ਤਾਂ ਇੰਨਾ ਚੀ ਦੇਖ ਲਾਂਗੀ ਮੈਨੂੰ ਸੂਟ ਨੂੰ ਕੀ ਹੈ ਉਹਨਾਂ ਨੂੰ ਕਹਿ ਨਹੀਂ ਕਿ ਇੱਕ ਸੂਟ ਤੁਸੀਂ ਵੀ ਲੈ ਹਾਂ ਕਹਿ ਦਾਂਗੀ ਸੁਝਾ ਦੇ ਜਾ ਕਹਿ ਦੇ ਹਾਂ ਕਹਿ ਦਿੰਨੀ ਹੈ ਮੈਂ ਲੈ ਉਹ ਹੁੰਦਾ ਹੀ ਸਰਦਾਰ ਹਾਂ ਤੁਸੀਂ ਕਰ ਲਓ ਗੱਲ ਹੋਰ ਬਿੱਲੇ ਕੀ ਹਾਲ ਆ ਉਹ ਠੀਕ ਹੈ ਸਰਦਾਰਾ ਹੋਰ ਠੀਕ ਠਾਕ ਕਿਉਂ ਹਾਂ ਹਾਂ ਠੀਕ ਅੱਜ ਬੈਠੋ ਸਰਦਾਰ ਜੀ ਬਾ ਕੋਈ ਨਾ ਤੇ ਵਿਆਹ ਦੀ ਕਰਦੇ ਫਿਰਦੇ ਸੀ ਤਿਆਰੀ ਤੇ ਤੁਸੀਂ ਦੱਸੋ ਤਿਆਰੀ ਹੈ ਕੱਲ ਨੂੰ ਵਿਆਹ ਹੈ ਫਿਰ ਉਹ ਸਰਦਾਰਾ ਤਿਆਰੀ ਤੇ ਹੈ ਬਸ ਸਾਡੇ ਕੋਲ ਕੁਝ ਹੈ ਤੇ ਨਹੀਂ ਹੈ ਸਰਦਾਰਾ ਇੰਨੀ ਛੇਤੀ ਵਿਆਹ ਦੇਣ ਲੈਣ ਨੂੰ ਸਰਦਾਰਾ ਕੁਝ ਵੀ ਨਹੀਂ ਸਾਡੇ ਕੋਲ ਲੈਣ ਦੇਣ ਨੂੰ ਆਪਾਂ ਕਿਹੜਾ ਕੁਝ ਮੰਗਿਆ ਕੁਛ ਨਹੀਂ ਲੈਣਾ ਸਾਨੂੰ ਤਾਰੋ ਚਾਹੀਦੀ ਹੈ ਕੱਪੜਿਆਂ 'ਚ ਕੋਈ ਨਾ ਅਸੀਂ ਵਿਆਹ ਕੇ ਲੈ ਜਾਵਾਂਗੇ ਸਾਡੇ ਚੁੰਨੀ ਚੜਾਵਾ ਕਰਦੇ ਹੁੰਦੇ ਆ ਜੋ ਛੋਟਾ ਵਿਆਹ ਕਰਦੇ ਅਸੀਂ ਕਰਾਂਗੇ ਚੁੰਨੀ ਚੜਾਵਾ ਅਸੀਂ ਜ਼ਿਆਦਾ ਕੋਈ ਇਕੱਠ ਨਹੀਂ ਕਰਨਾ ਨਾ ਕੋਈ ਰੋਟੀ ਪਾਣੀ ਵਾਲਾ ਖਰਚਾ ਕਰਿਓ ਤੁਸੀਂ ਬਸ ਆਪਦੀ ਲੀੜੇ ਕੱਪੜੇ ਦੀ ਤਿਆਰੀ ਰੱਖੋ ਬਸ ਸਾਨੂੰ ਇੰਨੇ ਬਹੁਤ ਉਹ ਠੀਕ ਹੈ ਸਰਦਾਰਾ ਇੰਨਾ ਸੋਚ ਰਿਹਾ ਤੁਹਾਡੇ ਬਾਰੇ ਮੈਨੂੰ ਤਾਂ ਇਹ ਟੈਨਸ਼ਨ ਹੋ ਰਹੀ ਸੀ ਕਿ ਵੀ ਇੰਨਾ ਕੁਛ ਕਰਾਂਗੇ ਕਿੱਦਾਂ ਉਹ ਨਹੀਂ ਨਹੀਂ ਟੈਨਸ਼ਨ ਬਸ ਤੁਸੀਂ ਮੇਰੇ 'ਤੇ ਛੱਡ ਦਿਓ ਹੁਣ ਥੋੜ੍ਹਾ ਸਾਰਾ ਕੁਛ ਹੋਇਆ ਵਿਆ ਸਾਡੇ ਵੱਲੋਂ ਅਸੀਂ ਪੂਰੀ ਤਿਆਰੀ ਕਰ ਲਈ ਹੈ ਤੁਸੀਂ ਕੋਈ ਤਿਆਰੀ ਨਹੀਂ ਕਰਨੀ ਹਾਂ ਅਸੀਂ ਜੇ ਕੋਈ ਖਰਚਾ ਕਰਨਾ ਹੋਇਆ ਕੋਈ ਰੋਟੀ ਪਾਣੀ ਕਿਸੇ ਨੂੰ ਕਰਨਾ ਹੋਇਆ ਅਸੀਂ ਆਪਦਾ ਘਰ ਕਰ ਦਿਆਂਗੇ ਪਾਰਟੀ ਕਰ ਲਾਂਗੇ ਅਤੇ ਬਸ ਮੈਨੂੰ ਸਿਰਫ ਤਾਰੋ ਹੀ ਚਾਹੀਦੀ ਹੈ ਅਸੀਂ ਤਾਰੋ ਨੂੰ ਲੈ ਜਾਵਾਂਗੇ ਵਿਆਹ ਕੇ ਬਸ ਤਿੰਨ ਕੱਪੜੇ ਤੁਹਾਡੇ ਨਾਲ ਤੋਰ ਦਿਓ ਉਹ ਠੀਕ ਹੈ ਸਰਦਾਰਾ ਜਿਹੜਾ ਇੰਨਾ ਸੋਚ ਰਿਹਾ ਨਹੀਂ ਇੰਨਾ ਗਰੀਬਾਂ ਦਾ ਕੌਣ ਸੋਚਦਾ ਜੀ ਨਹੀਂ ਤੁਸੀਂ ਸਰਪੰਚ ਸਾਹਿਬ ਦੇ ਮੁੰਡੇ ਹੋ ਸਾਨੂੰ ਤਾਂ ਹੋਰ ਵੀ ਵਿਆਹ ਬਹੁਤ ਹੋ ਜਾਣਾ ਸੀ ਪਰ ਸਾਡੀ ਤਾਰੋ ਦੇ ਕਿਸਮਤ ਹੀ ਖੁੱਲ੍ਹ ਗਈ ਜਿਹੜੀ ਤੁਹਾਡੀ ਉਹਨੂੰ ਪਸੰਦ ਕੀਤਾ ਨਹੀਂ ਬਸ ਫਿਰ ਉਹੀ ਗੱਲ ਹੈ ਜਦੋਂ ਅਸੀਂ ਇੱਕ ਦੂਜੇ ਨੂੰ ਪਿਆਰ ਕਰਦੇ ਹਾਂ ਇੱਦੂ ਉੱਤੇ ਹੋਰ ਕੀ ਹੋ ਸਕਦਾ ਤੁਸੀਂ ਬਸ ਮੰਨ ਗਏ ਇਹੀ ਮੇਰੇ ਵਾਸਤੇ ਬਹੁਤ ਖੁਸ਼ੀ ਦੀ ਗੱਲ ਹੈ ਸਰਦਾਰਾ ਮੈਂ ਇਹਦੇ ਦਾਰ ਨੂੰ ਇਹੀ ਕਹਿ ਕੇ ਆਇਆ ਸੀ ਕਿਉਂਕਿ ਸੂਟ ਸਾਟ ਬਣਵਾ ਲਏ ਵਿਆਹ ਦੇ ਵਿੱਚ ਤਾਂ ਪਾਉਣੇ ਹੀ ਪਏਗਾ ਸੋਹਣਾ ਹਾਂ ਨਹੀਂ ਬਸ ਤੁਸੀਂ ਆਪਦਾ ਇਕੱਲਾ ਆਪਦੇ ਪਾਉਣ ਨੂੰ ਕੱਪੜੇ ਬਣਾ ਲਓ ਹੋਰ ਕੋਈ ਖਰਚਾ ਨਹੀਂ ਕਰਨਾ ਕੋਈ ਖਾਣ ਪੀਣ ਦਾ ਨਹੀਂ ਕਰਨਾ ਕੋਈ ਕੁਛ ਵੀ ਨਹੀਂ ਕਰਨਾ ਬਸ ਉਹ ਸਰਦਾਰਾ ਮਾੜਾ ਮੋਟਾ ਰੋਟੀ ਪਾਣੀ ਕੁਛ ਤੇ ਕਰਨਾ ਨਹੀਂ ਨਹੀਂ ਕੋਈ ਰੋਟੀ ਪਾਣੀ ਨਹੀਂ ਅਸੀਂ ਬਸ ਇਕੱਲੇ ਹੀ ਆਵਾਂਗੇ ਘਰ ਦੇ ਆਵਾਂਗੇ ਅਤੇ ਚੁੱਪ ਕਰਕੇ ਚੁੰਨੀ ਚੜਾਵਾ ਕਰਕੇ ਲੈ ਜਾਵਾਂਗੇ ਹਾਂ ਠੀਕ ਹੈ ਸਰਦਾਰਾ ਬਾਕੀ ਆਪਣਾ ਘਰੇ ਕਰ ਲਿਓ ਜੋ ਵੀ ਕੁਛ ਹਾਂ ਬਸ ਉੱਥੇ ਕਰਾਂਗੇ ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ ਬਸ ਕੱਲ੍ਹ ਦਾ ਦਿਨ ਪੱਕਾ ਹੀ ਆ ਆਪਣੇ ਵੱਲੋਂ ਠੀਕ ਹੈ ਸਰਦਾਰ ਚਾਹ ਦੇ ਵੀ ਕੇ ਜਾਂ ਚਾਹ ਬਣਾ ਲੈਣੇ ਸਰਦਾਰ ਨਹੀਂ ਬਸ ਕੋਈ ਸੰਗ ਨਹੀਂ ਹੁਣ ਕੱਲ੍ਹ ਨਹੀਂ ਆਵਾਂਗੇ ਠੀਕ ਹੈ ਧੰਨਵਾਦ ਤੁਸੀਂ ਰੱਖੋ ਤਿਆਰੀ ਹੈ ਹਾਂ ਠੀਕ ਹੈ ਠੀਕ ਹੈ ਠੀਕ ਲੈ ਸਰਦਾਰ ਤੇ ਬੜੇ ਜਿੰਨਾ ਨਿਕਲੇ ਮੈਂ ਤੈਨੂੰ ਬਹੁਤ ਗਲਤ ਸਮਝਦਾ ਇਹਦੇ ਜਿੰਨਾ ਤਾਰੋ ਨੂੰ ਇਹ ਕੁਝ ਰੱਖੇਗਾ ਹੋਰ ਕੋਈ ਨਹੀਂ ਰੱਖ ਸਕਦਾ ਚਲ ਬਾਕੀ ਤਾਰੋ ਦੀ ਕਿਸਮਤ ਤੇ ਖੁੱਲ੍ਹੀ ਨਾ ਹੈ ਸਰਪੰਚ ਦਾ ਮੁੰਡਾ ਅੱਛਾ ਵਿਆਹ ਦੀ ਤਿਆਰੀ ਹੈ ਕੋਈ ਨਾ ਸੁੱਖਿਆ ਹਾਂ ਕਿੱਥੇ ਮੈਨੂੰ ਵੀ ਚੀਤਾ ਕਹਿੰਦੇ ਨੇ ਤੇਰੇ ਪਿਓ ਨੇ ਨਾ ਭਰੀ ਪੰਚਾਇਤ 'ਚ ਮੇਰੇ ਪਿਓ ਦੀ ਬੇਇੱਜ਼ਤੀ ਕੀਤੀ ਸੀ ਅਤੇ ਮੈਨੂੰ 10,000 ਦਾ ਜੁਰਮਾਨਾ ਅਤੇ ਜਿਹੜਾ ਪਿੰਡੋਂ ਕੱਢਿਆ 6 ਮਹੀਨਿਆਂ ਲਈ ਉਹ ਵੱਖ ਪਰ ਕੋਈ ਨਾ ਸ਼ੇਰਾ ਐਂ ਨਹੀਂ ਕੀਤਾ ਵਿਆਹ ਹੋਣ ਦਿੰਦਾ ਮੇਰੇ ਖਿਆਲ ਨਾਲ ਮੈਨੂੰ ਪਹਿਲਾਂ ਗੱਡੀਆਂ ਵਾਲਿਆਂ ਨਾਲ ਇੰਨਾ ਗੱਲ ਕਰ ਲੈਣੀ ਚਾਹੀਦੀ ਹੈ ਇਹਨਾਂ ਨੂੰ ਭੜਕਾ ਦੂੰਗਾ ਉਹ ਨਾਲੇ ਉਹ ਤਾਂ ਗਰੀਬ ਲੋਕ ਨੇ ਗੇ ਸੱਚੇ ਸੁੱਚੇ ਪਿਆਰ ਇਹਨਾਂ ਲਈ ਕੀ ਅਹਿਮੀਅਤ ਰੱਖਦੇ ਨੇ ਸੱਜਣਾ ਭਾਜੀ ਤਾਂ ਤੁਸੀਂ ਮੈਨੂੰ ਪਾਈ ਹੈ ਅਤੇ ਜੀਤਾ ਮੋੜੂਗਾ ਮੋੜੂਗਾ ਵੀ ਵਿਆਜ ਸਮੇਤ ਜਾ ਕੇ ਗੱਡੀਆਂ ਜਾਣ ਨਾਲ ਗੱਲ ਕਰਾਂ ਜੀ
ਜੇ ਵਧੀਆ ਹੋਵੇ ਅਸੀਂ ਤਾਂ ਅਰਗੇ ਗਏ ਬਿਆਨ 'ਤੇ, ਚੱਲ ਲੈ ਜਾ ਖਰਚਾ ਕੋਈ ਨਹੀਂ। ਉਹ ਕਿਵੇਂ ਆ ਛੋਰਾ? ਉਹ ਠੀਕ ਹੈ ਸਰਦਾਰ ਜੀ, ਮੇਰਾ ਨਾਂ ਬਿੱਲਾ ਹੈ ਸਰਦਾਰ ਜੀ, ਛੋਰਾ ਕੋਈ ਨਹੀਂ ਹੈ। ਬਿੱਲਾ ਤੇਰਾ ਨਾਂ? ਹਾਂ ਸਰਦਾਰ ਜੀ, ਦੱਸੋ ਕਿਵੇਂ ਕੰਮ ਆਈ ਸੀ? ਓਏ ਗੱਡੀ ਵਾਲਾ ਕੌਣ ਸੀ ਓਏ? ਇਹ ਸਰਦਾਰ ਸਰਪੰਚ ਦਾ ਮੁੰਡਾ ਜੀ। ਅੱਛਾ, ਕੋਈ ਕੰਮ ਕਰਾਉਣਾ ਸੀ ਇੱਥੇ? ਉਹ ਕੰਮ ਤਾਂ ਕੋਈ ਨਹੀਂ ਸਰਦਾਰ, ਇਹ ਤਾਂ ਬਸ ਇਹ ਸਮਝ ਲਓ ਕਿ ਅਸੀਂ ਆਪਣੀ ਤਾਰੋ ਦਾ ਰਿਸ਼ਤਾ ਇਹਨੂੰ ਕਰਨ ਲੱਗੇ ਹਾਂ। ਤੂੰ ਕੀ ਹੋਇਆ ਸਰਦਾਰ, ਹੱਸ ਕਿਉਂ ਰਿਹਾ ਜੀ? ਗੱਡੀਆਂ ਵਾਲਿਆਂ ਦਾ ਰਿਸ਼ਤਾ ਸਰਪੰਚ ਦੇ ਮੁੰਡੇ ਨਾਲ ਗੱਲ ਯਾਰ ਹਜ਼ਮ ਜੇ ਨਹੀਂ ਹੋਈ ਕੋਈ ਛੋਰਾ। ਕੋਈ ਸਰਦਾਰ, ਉਹ ਸੱਚਾ ਪਿਆਰ ਕਰਦਾ ਏ ਅਤੇ ਬਹੁਤ ਚੰਗਾ ਇਨਸਾਨ ਏ, ਬੜੀ ਮਦਦ ਕੀਤੀ ਉਹਨੇ ਸਾਡੀ। ਸੱਚਾ ਪਿਆਰ ਕਰਦਾ? ਉਹ ਕਿਤੇ ਸੱਚੇ ਪਿਆਰ ਦੇ ਭੁਲੇਖੇ 'ਚ ਹੀ ਨਾ ਰਹਿ ਜਾਓ। ਉਹ ਤੈਨੂੰ ਨਹੀਂ ਪਤਾ ਸਾਡੇ ਅਮੀਰਾਂ ਦੇ ਸ਼ੌਂਕਾਂ ਦਾ, ਪਤਾ ਕੀ ਹੁੰਦਾ ਹੈ? ਉਹ ਇਹ ਨਾ ਹੋਵੇ ਕਿਤੇ ਚਾਰ ਦਿਨ ਰੰਗ ਰਲੀਆਂ ਮਨਾ ਕੇ ਤੁਹਾਡੀ ਕੁੜੀ ਕਿਤੇ ਕਿਸੇ ਪਾਸੇ ਜੋਗੀ ਨਾ ਰਹੇ ਹੋਏ। ਉਹ ਨਹੀਂ ਸਰਦਾਰਾ, ਇੱਦਾਂ ਕਿਉਂ ਕਰਨਾ ਉਹਨੇ? ਇੱਦਾਂ ਦਾ ਇਨਸਾਨ ਤਾਂ ਨਹੀਂ ਹੈ, ਉਹਨੇ ਸਾਡੀ ਮਦਦ ਬਹੁਤ ਕੀਤੀ ਜੀ, ਉਹਨੇ ਇੱਦਾਂ ਹੀ ਕਰਨਾ ਹੁੰਦਾ, ਸਾਡੇ ਨਾਲ ਮੱਥਾ ਲਾਉਣ ਦੀ ਕੀ ਲੋੜ ਪਈ ਸੀ? ਸਾਡੇ ਗਰੀਬਾਂ ਤੋਂ ਕੀ ਲੈਣਾ ਸੀ ਉਹਨੇ? ਉਹ ਜੇ ਮਦਦ ਹੀ ਤੁਸੀਂ ਚਾਹੁੰਦੇ ਹੋਗੇ ਤਾਂ ਮੈਂ ਕੋਈ ਮੁੰਡਾ ਹੋਰ ਭਾਲ ਦਿੰਦਾ ਹੈਗਾ, ਨਾਲੇ ਜਿੰਨੇ ਮਰਜ਼ੀ ਪੈਸੇ ਲੈ ਲਿਓ। ਕੋਈ ਸਰਦਾਰ, ਅਸੀਂ ਪੈਸਿਆਂ ਨੂੰ ਇਸ ਦਾ ਕੋਈ ਨਹੀਂ ਕੀਤਾ ਜੀ, ਉਹ ਚੰਗਾ ਇਨਸਾਨ ਹੀ ਤਾਂ ਅਸੀਂ ਕੀਤਾ ਜੀ, ਬਸ ਉਹਨੇ ਔਖੇ ਟਾਈਮ ਸਾਡੀ ਮਦਦ ਕੀਤੀ ਸੀ। ਉਹ ਜਿਹੜੇ ਇਹ ਰਾਜਨੀਤੀ ਵਾਲੇ ਲੋਕ ਹੁੰਦੇ ਨੇ ਨਾ, ਇਹ ਉੱਤੋਂ ਹੀ ਮਿੱਠੇ ਹੁੰਦੇ ਨੇ, ਅੰਦਰੋਂ ਤਾਂ ਜ਼ਹਿਰ ਦੇ ਪਿਆਲੇ ਨੇ, ਜਦੋਂ ਮੂੰਹ ਨੂੰ ਲੱਗ ਜਾਂਦਾ ਨਾ ਉਦੋਂ ਪਤਾ ਲੱਗਦਾ ਹੈ ਸ਼ੇਰਾ। ਉਹ ਨਹੀਂ ਸਰਦਾਰ, ਤੂੰ ਗਲਤ ਸੋਚ ਰਿਹਾ, ਉਹ ਇੱਦਾਂ ਦਾ ਇਨਸਾਨ ਨਹੀਂ ਹੈ, ਮੈਂ ਮੰਨਦਾ ਕਿ ਹਾਂ ਇੱਦਾਂ ਦੇ ਇਨਸਾਨ ਹੁੰਦੇ ਨੇ, ਪਰ ਇਹ ਬੜਾ ਚੰਗਾ ਸੀ ਸਰਦਾਰ ਦਾ, ਸੱਚ ਵੀ ਬਹੁਤ ਚੰਗਾ ਜੀ। ਐਡਾ ਕੀ ਚੰਗਾ ਕਰਤਾ ਹੋਵੇ ਜਿਹੜਾ ਤੂੰ ਉਹਦੇ ਨਾਮ ਦੀ ਮਾਲਾ ਹੀ ਜਪੀ ਜਾਂਦਾ ਹੈ। ਉਹ ਸਰਦਾਰ, 2 ਲੱਖ ਰੁਪਇਆ ਚਾਹੀਦਾ ਜੀ ਮੇਰੇ ਇਲਾਜ ਲਈ, ਅਤੇ ਉਹਨੇ ਮਿੰਟ ਦੇ ਵਿੱਚ ਦੇ ਦਿੱਤਾ, ਅਤੇ 2000 ਰੁਪਇਆ ਕੋਈ ਨਹੀਂ ਦਿੰਦਾ ਜੀ, ਤੁਹਾਡੀ ਮਦਦ ਕੌਣ ਕਰਦਾ ਗਰੀਬਾਂ ਦੀ? ਉਹ 2000 ਰੁਪਇਆ ਤਾਂ ਨਹੀਂ ਦਿੰਦਾ ਕਿਉਂਕਿ ਅਗਲੇ ਮਿਹਨਤ ਨਾਲ ਕਮਾਉਂਦੇ ਨੇ, ਅਤੇ ਇਹ ਉਹ ਇਹਨਾਂ ਨੇ ਤਾਂ ਗਰੀਬਾਂ ਦਾ ਖੂਨ ਚੂਸਿਆ, ਉੱਤੋਂ ਉੱਤੋਂ ਮਖੌਟੇ ਪਾਏ ਨੇ ਚੋਬਰਾ, ਅਸਲੀ ਚਿਹਰੇ ਨੂੰ ਪਹਿਚਾਨਣ ਦੀ ਕੋਸ਼ਿਸ਼ ਕਰ। ਉਹ ਨਹੀਂ ਸਰਦਾਰ, ਤੂੰ ਬਹੁਤ ਗਲਤ ਸੋਚ ਰਿਹਾ, ਤੂੰ ਇੱਦਾਂ ਦੇ ਖਿਲਾਫ ਪੈ ਰਿਹਾ, ਤੈਨੂੰ ਕੀ ਹੋਇਆ ਸਰਦਾਰ? ਬੜੇ ਚੰਗੇ ਇਨਸਾਨ ਨੇ, ਤਾਂ ਪਿੰਡ ਦੇ ਵਿੱਚ ਸਰਪੰਚ ਤਾਂ ਬਣਦਾ ਏ, ਸਰਪੰਚ ਕਿਉਂ ਬਣਦਾ ਜੇ ਇੱਦਾਂ ਦਾ ਇਨਸਾਨ ਹੁੰਦਾ ਤਾਂ? ਉਹ ਜੇ ਉਹਦਾ ਮੁੰਡਾ ਬਹੁਤ ਚੰਗਾ ਏ, ਪਹਿਲੇ ਤਾਂ ਮੈਨੂੰ ਬਹੁਤ ਗਲਤ ਲੱਗਿਆ ਸੀ ਪਰ ਹੁਣ ਬਹੁਤ ਅੱਛਾ ਇਨਸਾਨ ਏ ਉਹਦੇ। ਲੈ ਮੈਨੂੰ ਲੱਗਦਾ ਹੈ ਮੇਰੇ ਵਾਲੀ ਚਾਬੀ ਇਹਦੇ ਅਸਰ ਕਰਦੀ ਨਹੀਂ। ਉਹ ਕੀ ਗੱਲ ਸੀ ਸੋਚ ਰਹੇ ਸਰਦਾਰ? ਗੱਲ ਏ ਹੋ ਨਹੀਂ, ਗੱਲ ਤਾਂ ਕੀ ਹੋਣੀ ਹੈ, ਤੁਸੀਂ ਤਾਂ ਆਏ ਹੋ ਇੱਥੇ ਨਵੇਂ ਨਵੇਂ, ਸਾਡਾ ਉਹਨਾਂ ਨਾਲ ਪੁਰਾਣਾ ਵਾਹ ਵਾਸਤਾ ਹੈ, ਹੈਂ ਅਸੀਂ ਜਾਣਦੇ ਹਾਂ ਚੰਗੀ ਤਰ੍ਹਾਂ ਕੌਣ ਕਿੱਥੇ ਅਤੇ ਕਿਵੇਂ ਰਹਿੰਦਾ ਹੈ। ਕੋਈ ਇਹ ਲੋਕ ਗਿਰਗਟ ਵਰਗੇ ਨੇ, ਪਤਾ ਨਹੀਂ ਕਦੋਂ ਰੰਗ ਬਦਲ ਜਾਣ। ਉਹ ਨਹੀਂ ਸਰਦਾਰ, ਤੂੰ ਤਾਂ ਬੜਾ ਹੀ ਗਲਤ ਸੋਚ ਰਹੇ, ਇੱਦਾਂ ਦਾ ਇਨਸਾਨ ਨਹੀਂ ਸਰਵਿੰਦਰ, ਮੈਂ ਚੰਗੀ ਤਰ੍ਹਾਂ ਦੇਖਿਆ ਸੀ, ਬੰਦਾ ਵਰਖ ਲੈਨੇ ਹੱਥ ਮਿਲੇ ਗਈ, ਉਹ ਤਾਂ ਸਾਡੇ ਨਾਲ ਗੱਲਾਂ ਕਰਕੇ ਗਏ, ਸਾਡੇ ਨਾਲ ਵਰਤਿਆ ਜੀ, ਨਹੀਂ ਪਤਾ ਲੱਗਿਆ ਬੰਦਾ ਕਿੱਦਾਂ ਦਾ ਇਨਸਾਨ ਹੈ। ਚੱਲ ਠੀਕ ਹੈ ਚੋਬਰਾ, ਜੇ ਤੈਨੂੰ ਮੇਰੀ ਗੱਲ 'ਤੇ ਨਹੀਂ ਯਕੀਨ ਆਉਂਦਾ ਨਾ ਤਾਂ ਫਿਰ ਪਤਾ ਤੁਹਾਨੂੰ ਉਦੋਂ ਲੱਗੂਗਾ ਜਦੋਂ ਹੱਥ ਜੁੜ ਗਏ ਅਤੇ ਅਗਲੇ ਨੇ ਗੰਨੇ ਵਾਂਗੂ ਚੂਪ ਕੇ ਥੂ ਕਰਕੇ ਸੜਦਾ। ਸਰਦਾਰ ਤਾਂ ਇੰਨਾ ਚੰਗਾ ਹੁੰਦਾ ਏ, ਇਹਨੂੰ ਕੀ ਹੋਇਆ, ਇਹ ਸਰਦਾਰ ਦੇ ਵਿੱਚ ਕਿਉਂ ਗਿਆ ਜੀ? ਕਿਤੇ ਸੱਚੀ ਤਾਂ ਨਹੀਂ ਸਰਦਾਰ ਇੱਦਾਂ ਦਾ ਸਾਡੀ ਇੱਜ਼ਤ ਨਾਲ ਖੇਡ ਕੇ ਛੱਡ ਦਿੱਤਾ ਰੂ? ਬੜਾ ਡਰ ਲੱਗ ਰਿਹਾ। ਅੱਲਾ ਦੇਖ ਲੈ,
ਸਾਲਾ ਗੱਲਾਂ ਕਹੇ ਜੀਆਂ ਕਰਦਾ, ਉਹ ਤੁਹਾਨੂੰ ਕੀ ਪਤਾ ਹੈਗਾ ਹੈਂ ਸਾਡੀਆਂ ਰੰਜਿਸ਼ਾਂ ਦਾ। ਕੋਈ ਨਾ ਚੋਬਰਾ, ਜੇ ਚਾਬੀ ਤੇਰੇ ਨਹੀਂ ਭਰੀ ਗਈ ਤਾਂ ਫਿਰ ਤੁਹਾਡੇ ਦਮਾਦ ਸ਼੍ਰੀ ਦੇ ਭਰ ਦਿੰਦੇ ਹਾਂ। ਵੇਖਾਂ ਤਾਂ ਸਹੀ ਸਰਪੰਚ ਦਾ ਮੁੰਡਾ ਕਿੱਥੇ ਹੈ, ਉਹਦੇ ਲਾਵਾਂ ਉਂਗਲ ਜਾ ਕੇ। ਉਹ ਭਾਈ ਆਪਣੇ ਮੁੰਡੇ ਦਾ ਵਿਆਹ ਹੈ, ਹਾਂ ਤੇ ਭਾਈ ਜ਼ਰੂਰ ਪਹੁੰਚਿਓ ਹੈ, ਹਾਂ ਕੱਲ੍ਹ ਨੂੰ ਭਾਈ। ਚੰਗਾ ਭਾਈ। ਐਵੀਨਾ ਤੂੰ ਵੀ ਸੂਟ ਸੰਭਾਲ ਆ, ਹੁਣ ਤਾਂ ਤੇਰੇ ਜੀਜੇ ਨੇ ਕਹਿਤਾ ਸੀ ਤੈਨੂੰ। ਲੈ ਐਵੇਂ ਕਿਵੇਂ ਸੂਟ ਸੰਭਾਲਾਂ ਮੈਂ, ਮੈਂ ਤਾਂ ਲਹਿੰਗਾ ਪਾਉਂਗੀ। ਹਾਂ ਪਾ ਲੈ, ਲਹਿੰਗਾ ਪਾ ਲਈ, ਹੁਣ ਤਾਂ ਤੇਰੇ ਜੀਜੇ ਨੇ ਕਹਿਤਾ ਸੀ ਤੈਨੂੰ। ਮੈਨੂੰ ਤਾਂ ਕਹਿੰਦਾ ਕੋਈ ਨਹੀਂ, ਨਹੀਂ ਤਾਂ ਮੈਂ ਬਣਾ ਲਾ। ਇਹਨਾਂ ਤਾਂ ਲੜੀ ਜਾਂਦਾ ਰਹਿੰਦਾ ਸਾਰਾ ਦਿਨ, ਮੱਚੂ ਮੱਚੂ ਕਰਦਾ। ਏਦਾਂ ਕਿੱਦਾਂ ਮੇਰੇ ਜੀਜੇ ਨੂੰ ਬੋਲਦੀ ਪਈ ਹੈ, ਪਤਾ ਕਿੰਨਾ ਵਧੀਆ ਹੈ। ਹਾਂ ਤੈਨੂੰ ਤਾਂ ਵਧੀਆ ਲੱਗਣਾ ਸੀ, ਤੈਨੂੰ ਸੂਟ ਬਣਵਾਉਂਦਾ। ਮੈਨੂੰ ਤਾਂ ਕਦੇ ਕੁਛ ਲਿਆ ਕੇ ਨਹੀਂ ਦਿੱਤਾ, ਹਾਂ ਇੱਧਰ ਨੂੰ ਹੀ ਆਉਂਦਾ ਪਿਆ। ਉਹ ਕੀ ਹੋਇਆ, ਕੀ ਕਹਿੰਦੀ ਤੇਰੀ ਜੀਜੇ ਬਾਰੇ ਕੁਛ ਕਹਿੰਦੀ ਏ? ਮੈਨੂੰ ਕਹਿੰਦੀ ਕਿ ਤੇਰਾ ਜੀਜਾ ਤੈਨੂੰ ਲਹਿੰਗਾ ਦਵਾ ਕੇ ਲਿਆਊਗਾ। ਹਾਂ ਦਵਾ ਦੇਣਾ ਲਹਿੰਗੇ ਫਿਰ ਤੈਨੂੰ ਕੀ ਹੋਇਆ? ਹਾਂ ਦਵਾ ਦੇ ਫਿਰ, ਮੈਂ ਕਦੋਂ ਕਿਹਾ ਸੀ, ਮੈਂ ਤਾਂ ਕਿਹਾ ਸੀ ਤੇਰਾ ਜੀਜਾ ਦਵਾਉਂਦਾ ਤੇ ਤੂੰ ਲੈ ਲੈ, ਮੈਨੂੰ ਤਾਂ ਦਵਾਉਂਦਾ ਕੋਈ ਨਹੀਂ। ਮੈਨੂੰ ਪਤਾ ਏ ਮੱਚੀ ਰਹਿੰਦੀ ਯਾਰ ਟਾਈਮ ਕਿ ਸਾਲੀ ਕਿਉਂ ਆਈ ਏ। ਚੱਲ ਕੋਈ ਨਹੀਂ ਜੀਜਾ, ਤੂੰ ਦੀਦੀ ਨੂੰ ਵੀ ਦਵਾਈ ਦੇਣਾ ਲੈ। ਦੀਦੀ ਕੋਲ ਬਹੁਤ ਕੱਪੜੇ ਵੇਖ ਲੈ, ਸੋਹਣੇ ਬੜੇ ਲੱਗਦੇ ਤੇ ਬਹੁਤ ਹੁਣੀ ਤੇ ਲੈ ਕੇ ਆਈ ਏ ਜੀ। ਨਵੇਂ ਨੂੰ ਕੀ ਹੋਇਆ ਇਹਨੂੰ, ਬਸ ਠੀਕ ਏ। ਤੈਨੂੰ ਦਵਾਉਂਦਾ ਤੂੰ ਲੈ ਲਾ। ਉਹ ਕੋਈ ਗੱਲ ਨਹੀਂ ਫਿਰ, ਇਹ ਹੁਣ ਆਈ ਏ। ਇਹਨੇ ਕਿਹੜਾ ਬਾਰ ਬਾਰ ਦਵਾਉਣਾ, ਚੱਲ ਐਵੇਂ ਸੜਿਆ ਨਾ ਕਰ ਬਹਿਣਾ। ਮੀਨਾ ਤੇਰੀ ਮੰਮੀ ਨੇ ਬੜਾ ਵੱਡਾ ਧੋਖਾ ਕੀਤਾ ਈ ਮੇਰੇ ਨਾਲ। ਕਿਉਂ ਜੀਜਾ ਐਦਾਂ ਕਹੀ, ਤੂੰ ਕੀ ਕਰਦਾ ਮੇਰੇ ਨਾਲ? ਯਾ ਵੇ ਤੇਰੇ ਸਾਹਮਣੇ ਮੇਰੇ ਕੋਈ ਨਹੀਂ ਕੀਤਾ, ਜੱਕ ਕੇ ਮੇਰੇ ਆ ਮੱਥੇ ਮਰੀ ਆ, ਮੈਂ ਸਾਰਾ ਦਿਨ ਮੱਚੀ ਰਹਿੰਦੀ ਏ, ਮੈਨੂੰ ਕੋਈ ਪਸੰਦ ਨਹੀਂ ਏ। ਮੈਂ ਹੁਣ ਕਿਉਂ ਚੰਗੀ ਲੱਗਦੀ ਆ ਤੈਨੂੰ? ਹਾਂ ਚੰਗੀ ਲੱਗਦੀ, ਚੰਗੀ ਮੈਨੂੰ ਉਦੋਂ ਵੀ ਕੋਈ ਨਹੀਂ ਸੀ ਲੱਗਦੀ, ਜੇ ਦੇਖ ਲੈਂਦਾ ਤਾਂ ਮੈਂ ਇਹਦੇ ਨਾਲ ਹੀ ਕਰਾਉਣਾ ਸੀ, ਤੈਨੂੰ ਕੋਈ ਪਸੰਦ ਨਹੀਂ ਸੀ ਕਰਦਾ। ਹਾਂ ਵੇਖ ਲੈਂਦਾ, ਉਹ ਤੇ ਬਦਲ ਕਿੱਥੇ ਵੇਚ ਦਿੱਤੀ, ਇੱਧਰ ਕੋਈ ਲਿਆ ਤੂੰ ਸਾਹਮਣੇ ਕਰ ਦਿੱਤੀ। ਉਹ ਕਿੱਧਰ ਗਈ ਏ ਤਾਰੋ? ਬੜਾ ਜ਼ੋਰ ਲਾਏ, ਟੁੱਟ ਕੋਈ ਨੀ ਰਹਿ ਲੜਨੇ ਵੇਲੇ ਆ ਜਾਂਦੀ ਹੈ, ਜਾ ਦੋ ਮਿੰਟ ਸਾਰੀ ਆਪਣੇ ਮੁੰਡੇ ਦਾ ਵਿਆਹ ਕੱਲ ਨੂੰ। ਠੀਕ ਆ ਠੀਕ ਆ, ਹਾਂ ਪਹੁੰਚੋ ਤੁਸੀਂ ਵੀ। ਕੋਈ ਸਰਪੰਚ ਸਾਹਿਬ ਜੀ ਪਹੁੰਚਾਂਗੇ। ਚੰਗਾ ਕੰਮ ਜੀ ਯਾਰ, ਵਾਹਵਾ ਤੇ ਢਾਣੀ ਵੱਲ ਦਾ ਕਿਹਾ, ਪਿੰਡ 'ਚ ਵੀ ਕਹਿਣ ਲੱਗ ਜਿਉਂ ਕਹਿੰਦਾ ਵਿਆਹ ਸਿਰ 'ਤੇ ਆ ਗਿਆ। ਇੱਕ ਤਾਂ ਹਨੇਰੀ ਬਾਹਲੀ ਚੱਲੀ ਜਾਂਦੀ, ਉਹਦਾ ਸਰਪੰਚ ਦਾ ਮੁੰਡਾ ਨਹੀਂ ਲੱਗਦਾ ਸੌਖਾ। ਹਾਂ ਦੇਖੀਏ ਫਿਰ ਤੀਰ ਛੱਡ ਕੇ। ਉਹ ਕਿਵੇਂ ਬਾਈ ਸੁੱਖੇ? ਠੀਕ ਆ ਬਾਈ, ਜੀਤੇ ਵੱਧ ਗਿਆ। ਹੋਰ ਹੋਏ ਆ ਜਾ ਦੋ ਮਿੰਟ ਯਾਰ, ਕਿੱਧਰ ਚੱਕਵੇਂ ਪੈਰੀ ਹੋਈ ਜਾਂਦਾ। ਕਾਲ ਜੀ ਸੀਗਾ, ਚੱਲ ਆਉਣਾ ਮੈਂ। ਆ ਜਾ ਯਾਰ, ਮੈਂ ਗੱਲ ਕਰਨੀ ਸੀ ਤੇਰੇ ਨਾਲ ਇੱਕ। ਬਸ ਠੀਕ ਹੈ, ਆ ਜਾ। ਬਾਲਾ ਹੀ ਕਾਲਾ ਹੋਇਆ ਮੈਂ ਭਰਾਵਾ ਯਾਰ, ਤੈਨੂੰ ਪਤਾ ਵਿਆਹ ਫਿਰ ਤੇ ਆ, ਕੰਮ ਜੇ ਵਾਵਾ ਆ ਕਿ ਮੈਂ ਦਿਨੇ ਧਰੀ ਬੈਠਾ। ਉਹ ਤੈਨੂੰ ਪਤਾ ਹੀ ਹੈਗਾ ਸੁੱਖਿਆ, ਸਰਪੰਚ ਜੀ ਫਿਰ ਐਂ ਤਾਂ ਹੁੰਦੇ ਨਹੀਂ। ਆਹ ਦੇਖ ਲਾ, ਚਾਰ ਪੰਜ ਤੌੜੇ ਮੈਂ ਤਾਂ ਹੀ ਪਾਈ ਬੈਠਣਾ। ਦਿਨੇ ਚਲਾਉਣਾ ਕੰਮ ਫਿਰ। ਚੱਲ ਕੋਈ ਨਹੀਂ, ਜੇ ਵਿਆਹ 'ਚ ਲੋੜ ਹੋਈ ਨਾ ਦੱਸ ਦੀ, 6 ਤੌੜੇ ਤਾਂ ਆ ਪਏ ਨੇ, ਬਾਕੀ ਵੱਡਾ ਢੋਲ ਉੱਧਰ ਨੀਚ ਦਾ ਪਿਆ ਪਿਆ ਹੈਗਾ।
ਅੱਛਾ ਵਾਵਾ ਪਾਈ ਬੈਠੇ, ਕੋਈ ਨਾ ਦੱਸਾਂਗੇ ਜ਼ਰੂਰ, ਆਪਾਂ ਕਿਹਨੂੰ ਕਹਿਣਾ ਹੋਰ। ਸੁੱਖਿਆ ਯਾਰ ਮੈਂ ਨਾ ਵੈਸੇ ਪਤਾ ਨਹੀਂ ਗੱਲ ਮੈਨੂੰ ਕਰਨੀ ਚਾਹੀਦੀ ਹੈ ਪਤਾ ਨਹੀਂ ਨਾ। ਹਾਂ ਨਹੀਂ ਬਈ ਦੱਸ ਕੀ ਗੱਲ ਆ ਕੋਈ। ਮੈਨੂੰ ਯਾਰ ਰੜਕੀ ਹੋ ਜਾਂਦੀ ਹੈ ਗੱਲ। ਅੱਛਾ ਦੱਸ ਫਿਰ ਤਾਂ ਯਾਰ ਕਿਹੜੀ ਗੱਲ। ਮੈਂ ਯਾਰ ਐਂ ਕਹਿੰਦਾ ਸੀਗਾ ਵੀ ਸਰਦੇ ਵਰਦੇ ਘਰੋਂ ਹੈ ਤੂੰ, ਹੈ ਨਾ। ਹਾਂ ਬਈ ਇਹ ਤਾਂ ਹੈ। ਤੈਨੂੰ ਐਡੀ ਕੀ ਲੋੜ ਪੈ ਗਈ ਸੀਗੀ ਯਾਰ ਉਹ ਗਰੀਬਾਂ ਨਾਲ ਵਿਆਹ ਕਰਾਉਣ ਦੀ, ਝੁੱਗੀਆਂ ਝੌਂਪੜੀਆਂ ਵਾਲਿਆਂ ਨਾਲ। ਅੱਛਾ ਤਾਰੋ ਦੀ ਗੱਲ ਕਰਦਾ ਤੂੰ। ਹਾਂ ਨਹੀਂ ਯਾਰ ਬਈ ਤੂੰ ਨਹੀਂ ਇਹ ਗੱਲਾਂ ਸਮਝ ਸਕਦਾ। ਇਹ ਰੂਹਾਂ ਰੂਹਾਂ ਦੇ ਪਿਆਰ ਹੈ, ਸਾਰਾ ਕੁਛ ਪੈਸੇ ਨਾਲ ਨਹੀਂ ਹੁੰਦਾ ਗਾ। ਅਸੀਂ ਪਿਆਰ ਕਰਦੇ ਹਾਂ ਇੱਕ ਦੂਜੇ ਨੂੰ। ਉਹ ਮੈਂ ਤਾਂ ਐਂ ਕਹਿੰਦਾ ਸੀਗਾ ਵੀ ਜੇ ਤੂੰ ਕਿਤੇ ਮਾੜਾ ਜਿਹਾ ਦੱਸ ਦਿੰਦਾ ਉਹ ਤੈਨੂੰ ਮੈਂ ਹੀ ਰਿਸ਼ਤਾ ਕਰਾਉਣ ਦਾ, ਨਾਲੇ ਗੱਡੀਆਂ ਨਾਲ ਤੈਨੂੰ ਵਿਆਹੁੰਦੇ ਯਾਰ, ਹੈਂ ਚੰਗਾ ਤੈਨੂੰ ਦਾਜ ਦਹੇਜ ਲੈ ਕੇ ਦਿੰਦੇ। ਤੂੰ ਤਾਂ ਊਂ ਹੀ ਡੁੱਲ ਗਿਆ ਯਾਰ, ਐਡੀ ਕਿੱਡੀ ਕੁ ਗੱਲ ਹੈਗੀ। ਉਹ ਕੁੜੀਆਂ ਤਾਂ ਇੱਕੋ ਜਿਹੀਆਂ ਹੁੰਦੀਆਂ ਨੇਗੀਆਂ, ਤੂੰ ਤਾਂ ਬਾਲਾ ਹੀ ਦਿਲ 'ਤੇ ਲਾਈ ਬੈਠੇ ਗੱਲ। ਨਹੀਂ ਬਈ ਤੈਨੂੰ ਨਹੀਂ ਪਤਾ ਗੱਡੀਆਂ ਤੋਂ ਆਪਾਂ ਕੀ ਲੈਣਾ ਸੀ, ਆਪਾਂ ਨੂੰ ਘਾਟ ਆ ਕੋਈ, ਰੱਬ ਦਾ ਤਾਂ ਸਾਰਾ ਕੁਛ ਆਪਣੇ ਕੋਲ। ਉਹ ਫੇਰ ਵੀ ਉਹ ਬਰਾਦਰੀ ਦਾ 100 ਫਰਕ ਹੁੰਦਾ ਹੈਗਾ। ਹੁਣ ਤੂੰ ਕਿੱਥੇ ਯਾਰ ਉੱਥੇ ਬਰਾਤ ਲੈ ਕੇ ਜਾਏਗਾ ਅਤੇ ਕਿੱਥੇ ਬਰਾਤ ਜਾਂਦੀ ਤੇਰੀ ਪੈਲਸ ਦੇ ਵਿੱਚ, ਹੈਂ ਉਹ ਰੇਂਜ ਰੋਵਰਾਂ ਨਾਲ ਤੈਨੂੰ ਵਿਆਹ ਕੇ ਲਿਆਉਂਦੇ। ਨਹੀਂ ਬਾਈ ਮੈਨੂੰ ਨਹੀਂ ਕੋਈ ਫਰਕ ਲੱਗਦਾ ਗਾ, ਐਵੇਂ 'ਚ ਤਾਂ ਕਹਿਣ ਦੀਆਂ ਗੱਲਾਂ। ਉਹ ਕਹਿਣ ਦੀਆਂ ਨਹੀਂ ਹੈਗੀਆਂ ਸੁੱਖਿਆ, ਇਹ ਗੱਲਾਂ ਦੇ ਰਿਜ਼ਲਟ ਨਾ ਤੈਨੂੰ ਬਾਅਦ 'ਚ ਮਿਲਣਗੇ। ਕੱਲ੍ਹ ਨੂੰ ਗਾਹਾਂ ਤੇਰੇ ਵੀ ਜਵਾਕ ਹੋਣਗੇ, ਹੈ ਨਾ, ਉਹਨਾਂ ਦੇ ਰਿਸ਼ਤਿਆਂ ਜਾ ਕੇ ਦਿੱਕਤਾਂ ਪੈ ਸਕਦੀਆਂ ਨੇ। ਤੂੰ ਨਿਆਣਪੁਣਾ ਨਾ ਕਰ, ਹਜੇ ਵੀ ਮੌਕਾ ਸੰਭਲ ਜਾ। ਨਹੀਂ ਬਾਈ ਵਿਆਹ ਤਾਂ ਮੋਠੀ ਕਰਾਊਂਗਾ, ਨਾਲੇ ਤੈਨੂੰ ਪਤਾ ਹੀ ਆ ਬਾਪੂ ਨੇ ਭਰੀ ਬਜਾਇ 'ਚ ਜਮਾਨ ਦਿੱਤੀ ਆ। ਉਹ ਕੌਣ ਪੁੱਛਦਾ ਜਵਾਨਾਂ ਨੂੰ ਯਾਰ, ਤੂੰ ਤਾਂ ਕਮਾਲ ਕਰੀ ਜਾਂਦਾ ਸੁੱਖਿਆ, ਹੈਂ। ਉਹ ਲੋਕ ਤੜਕੇ ਹੋਰ ਗੱਲ ਕਰਦੇ ਨੇ, ਸ਼ਾਮ ਨੂੰ ਹੋਰ ਹੋ ਜਾਂਦੇ ਨੇਗੇ। ਤੂੰ ਇੱਕ ਜਵਾਨ ਦੇ ਪਿੱਛੇ ਯਾਰ ਆਪਦੀ ਜ਼ਿੰਦਗੀ ਦਾ ਤੇ ਲਾਉਣ ਲੱਗੇ। ਨਹੀਂ ਯਾਰ ਤੈਨੂੰ ਬਾਪੂ ਦਾ ਪਤਾ ਹੀ ਹੈ, ਬਾਪੂ ਸਰਪੰਚ ਬੰਦਾ ਪਿੰਡ ਦਾ, ਮੈਂ ਬੇਇੱਜ਼ਤੀ ਹੋਊਗੀ। ਸੁੱਖਿਆ ਕਈ ਵਾਰੇ ਸਿਆਣੇ ਬੰਦਿਆਂ ਦੇ ਫੈਸਲੇ ਨਾ ਜਿਹੜੇ ਜਵਾਕਾਂ ਦੀਆਂ ਜ਼ਿੰਦਗੀਆਂ ਬਰਬਾਦ ਕਰ ਦਿੰਦੇ ਨੇ। ਤੇਰੇ ਸਮਝ 'ਚ ਨਹੀਂ ਆਉਂਦੀ, ਮੰਨ ਲੈ ਮੇਰੀ ਗੱਲ। ਨਹੀਂ ਬਈ ਤੂੰ ਕੁਛ ਕਹੀ ਜਾ, ਵਿਆਹ ਤਾਂ ਮੈਂ ਉੱਥੇ ਕਰਾਊਂਗਾ, ਇਕੱਲੇ ਬਾਪੂ ਦੀ ਵੀ ਗੱਲ ਨਹੀਂ, ਤੈਨੂੰ ਵੀ ਪਤਾ ਹੀ ਹੋਣਾ ਅਸੀਂ ਇੱਕ ਦੂਜੇ ਨੂੰ ਪਿਆਰ ਕਰਦੇ ਹਾਂ। ਅਸੀਂ ਪਹਿਲਾਂ ਤੋਂ ਮੈਂ ਹੀ ਕਿਹਾ ਬਾਪੂ ਨੂੰ ਅਤੇ ਹੁਣ ਬਾਪੂ ਨੇ ਜਵਾਨ ਵੀ ਦੇ ਦਿੱਤੀ, ਹੁਣ ਤਾਂ ਕੋਈ ਜਵਾਬ ਦੇਣ ਵਾਲੀ ਗੱਲ ਹੀ ਨਹੀਂ ਰਹਿ ਗਈ ਵਿੱਚ। ਉਹ ਜਵਾਬ ਦਾ ਤਾਂ ਅਸੀਂ ਵਿੱਚੋਂ ਕਰ ਦਿਆਂਗੇ ਕੋਈ, ਜੇ ਤੇਰਾ ਇਰਾਦਾ ਬਦਲੂ ਹੈਗਾ। ਅਸੀਂ ਯਾਰ ਯਾਰ ਭਰਾ ਕਾਹਦੇ ਵਾਸਤੇ ਹੁੰਦੇ ਨੇ, ਮੈਂ ਆਪੇ ਕਰ ਦੂੰਗਾ। ਨਹੀਂ ਉਹ ਤਾਂ ਗੱਲ ਠੀਕ ਹੈ, ਤੂੰ ਵੱਡਾ ਬਈ ਮੈਥੋਂ, ਮੈਨੂੰ ਪਤਾ ਜਿਹੜਾ ਤੂੰ ਫੈਸਲਾ ਲਏਗਾ ਸਹੀ ਲਏਗਾ, ਪਰ ਯਾਰ ਮੇਰਾ ਦਿਲ ਜਾਣੀ ਮੰਨਦਾ। ਮੈਂ ਤੇਰੇ ਫਾਇਦੇ ਦੀ ਗੱਲ ਕਹਿਣਾ ਹੈਗਾ, ਤੈਨੂੰ ਇਹ ਗੱਲਾਂ ਹੁਣ ਨਹੀਂ ਸਮਝ ਆਉਂਦੀਆਂ। ਆਹ ਦੇਖ ਲਈ ਸਾਲ ਨੂੰ ਤੁਹਾਡਾ ਫਿਰ ਤਲਾਕੋ ਤਲਾਕੀ ਹੋਇਆ ਹੀ ਸਮਝੀ, ਫਿਰ ਔਖਾ ਹੋ ਜੂਗਾ। ਕੋਈ ਯਾਰ ਕਿੱਥੇ ਉਹ ਲੋਕ, ਉਹ ਕਿੱਥੇ ਆਪਾਂ ਸਰਦਾਰ, ਹੈਂ। ਉਹ ਗਰੀਬਾਂ ਨਾਲ ਯਾਰੀਆਂ ਬਾਹਲਾ ਟਾਈਮ ਨਹੀਂ ਨਿਭਦੀਆਂ ਹੁੰਦੀਆਂ ਸੁੱਖਿਆ, ਮੰਨ ਲੈ ਮੇਰੀ ਗੱਲ। ਚਲੋ ਮੈਂ ਦੇਖਦਾ, ਬਾਕੀ ਯਾਰ ਬਾਈ ਮੇਰਾ ਦਿਲ ਨਹੀਂ ਮੰਨਦਾ ਹਜੇ। ਦੇਖ ਬਾਈ ਜੀ ਤੇ ਜੇ ਤਾਂ ਕੋਈ ਹੋਰ ਗੱਲ ਹੈ ਤਾਂ ਦੱਸ ਦੇ, ਜੇ ਇਸ ਗੱਲ ਵਾਸਤੇ ਮੈਨੂੰ ਠੱਲਿਆ ਤਾਂ ਉੱਥੋਂ ਮੈਂ ਜਵਾਬ ਨਹੀਂ ਦਿੰਦਾ, ਆਪਣੇ ਬਾਪੂ ਵਾਂਗੂ ਫੈਸਲੇ ਅਟੱਲ ਹੀ ਹੁੰਦੇ ਆ। ਅਤੇ ਬਸ ਹੁਣ ਮੈਂ ਚੱਲਦਾ। ਸਾਲਾ ਬਾਪੂ ਦੀਆਂ ਬੀਹਾਂ 'ਤੇ ਚੱਲ, ਕੋਈ ਨਹੀਂ ਸ਼ੇਰਾ ਮੈਂ ਵੀ ਦੇਖਦਾ ਗਾ। ਕੰਨਾਂ ਪੁੱਛਿਆ ਤੂੰ ਡਾਲੀਆਂ ਮਾਰ, ਤੂੰ ਤਾਂ ਕੀ ਤੇਰਾ ਪੂਰਾ ਖਾਨਦਾਨ ਜ਼ੋਰ ਲਾ ਲਏ, ਤਾਰੋ ਨਾ ਤਾਂ ਤੇਰਾ ਵਿਆਹ ਮੈਂ ਹੁਣ ਹੀ ਲੈਣਾ।
ਉਹ ਕੀ ਕਰੀ ਨੀ ਇਹ ਤਾਰੇ ਦਾ ਸੂਟ ਸਿਉਂਦੀ ਸੀਗੀ ਹਾਂ ਇਹ ਲਾਲ ਪਾਉਣਾ ਉਹਨੇ ਹਾਂ ਲਾਲ ਪਾਉਣਾ ਹੈ ਹਾਂ ਬੜਾ ਸੋਹਣਾ ਲੱਗਣਾ ਜੀ ਉਹਦੇ ਕੋਲ ਰੰਗ ਹੀ ਇਹ ਵਸ ਇੱਕ ਲਾਲ ਇੱਕ ਹਰਾ ਇੱਕ ਖੱਟਾ ਤਿੰਨ ਰੰਗ ਹੀ ਪਾਉਂਦੀ ਮਰ ਜਾਣੀ ਯਾ ਮੇਰੀ ਸਾਲੀ ਦਾ ਵੀ ਕੁਝ ਬਣਾ ਦੇ ਹਾਂ ਵੀ ਲਹਿੰਗਾ ਲੂੰਗਾ ਇਹਨੂੰ ਵੀ ਸਿਉਂਦੇ ਵਧੀਆ ਸੋਹਣਾ ਲੱਗੇ ਜਿਹੜਾ ਵਿਆਹ ਦੇ ਵਿੱਚ ਪਤਾ ਲੱਗੇ ਕਿ ਸਾਲੀ ਆਈ ਹੋਈ ਹੈ ਉਹ ਬਿੱਲੇ ਉਹ ਹਾਂ ਸਰਪੰਚ ਸਾਹਿਬ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਕੀ ਹਾਲ ਚਾਲ ਰੱਖਿਆ ਵਧੀਆ ਵਧੀਆ ਸਰਦਾਰ ਜੀ ਹੋ ਠੀਕ ਹੋ ਹਾਂ ਬੈਠੋ ਅੱਜ ਬੈਠੋ ਸਰਦਾਰ ਨਾ ਬੈਠੇ ਚੱਲ ਕੋਈ ਨਹੀਂ ਮੈਂ ਤਾਂ ਨਾ ਗਿਆ ਸੀ ਮੰਡੀ ਥੋੜ੍ਹਾ ਜਿਹਾ ਅਤੇ ਚੱਲ ਮੈਂ ਤੈਨੂੰ ਪੈਸੇ ਦਿੰਦਾ ਥੋੜ੍ਹੇ ਜਿਹੇ ਅਤੇ ਨਾਲੇ ਤਾਂ ਕੁੜੀਆਂ ਕਤਰੀਆਂ ਇਹ ਕੋਈ ਲੀੜਾ ਕੱਪੜਾ ਸਮਾ ਲੈਣੀ ਨਹੀਂ ਸਰਦਾਰ ਜੀ ਨਹੀਂ ਰਹਿਣ ਦਿਓ ਉਹ ਨਹੀਂ ਤੂੰ ਰੱਖੋ ਤੂੰ ਉਹ ਸਰਦਾਰ ਜੀ ਇੰਨਾ ਤੁਸੀਂ ਕਰ ਰਹੇ ਹੋ ਉਦੋਂ ਮੁੰਡਾ ਪਹਿਲੇ ਕਹਿ ਗਿਆ ਸੀ ਚਲੋ ਮੇਰੀ ਗੱਲ ਸੁਣੋ ਅਤੇ ਤੁਸੀਂ ਜ਼ਿਆਦਾ ਖਰਚਾ ਪਾਣੀ ਨਹੀਂ ਕਰਨਾ ਅਤੇ ਅਸੀਂ ਆਪਦਾ ਘਰ ਹੀ ਕਰੂੰਗਾ ਸਾਰਾ ਕੁਛ ਮੈਂ ਸਰਦਾਰ ਜੀ ਪੈਸੇ ਨਹੀਂ ਰਹਿਣ ਦੇ ਨਹੀਂ ਨਹੀਂ ਤੂੰ ਰੱਖ ਉਹ ਕੁੜੀਆਂ ਨਾ ਕੋਈ ਲੀੜੇ ਕੱਪੜੇ ਸਮਾ ਲੈਣਗੀਆਂ ਘਰੇ ਮਾੜਾ ਮੋਟਾ ਪੈਸਾ ਚੰਗਾ ਹੁੰਦਾ ਠੀਕ ਹੈ ਸਰਦਾਰ ਜੀ ਚਾਹ ਦੇ ਵੀ ਕੇ ਜਾਓ ਚਾਹ ਚਾਹ ਨਹੀਂ ਪੀਣੀ ਅਤੇ ਪ੍ਰੋਗਰਾਮ ਆਪਣਾ ਬਸ ਲੜਾ ਵੀ ਘਰ ਹੀ ਕਰਾਂਗੇ ਸਾਰਾ ਆਪਾਂ ਠੀਕ ਹੈ ਇੱਥੇ ਤੁਸੀਂ ਕੋਈ ਖਰਚਾ ਕਰਨ ਦੀ ਲੋੜ ਨਹੀਂ ਅਸੀਂ ਦੋ ਕੱਪੜੇ ਦੀ ਕੁੜੀਆਂ ਲੈ ਜਾਂਗੇ ਸਰਦਾਰ ਜੀ ਫਿਰ ਵੀ ਰੋਟੀ ਡੁੱਕ 'ਤੇ ਬਣਾਉਣੀ ਪਏਗਾ ਨਾ ਉਹ ਚੱਲ ਕੋਈ ਨਹੀਂ ਕਾਹਦੇ ਵਾਸਤੇ ਕਰਨਾ ਆਪਾਂ ਲੈ ਜਾਂਗੇ ਯਾਰ ਫਿਰ ਆਪਣੇ ਘਰ ਹੀ ਕਰ ਲਉਂਗੇ ਆਪਣੇ ਘਰ ਹੀ ਕਰਾਂਗੇ ਪ੍ਰੋਗਰਾਮ ਠੀਕ ਹੈ ਹਾਂ ਕੋਈ ਨਹੀਂ ਬਾਹਲਾ ਫਿਕਰ ਨਾ ਕਰੋ ਨਹੀਂ ਨਹੀਂ ਸਰਦਾਰ ਜੀ ਸਾਡੀ ਤਾਂ ਤਿਆਰੀ ਹੈ ਉਤਾਰਨ ਸੂਟ ਬਣਾ ਦਿੱਤਾ ਹੈ ਬਸ ਤੁਸੀਂ ਜਦੋਂ ਜੀ ਕੀਤਾ ਲੈ ਜਾਓ ਬਸ ਠੀਕ ਹੈ ਅਸੀਂ ਲੈ ਜਾਂਗੇ ਇਹਨੂੰ ਹੈ ਹਾਂ ਠੀਕ ਹੈ ਹਾਂ ਅਤੇ ਘਰੇ ਆਪਣੇ ਸਾਰਾ ਪ੍ਰੋਗਰਾਮ ਆਪਾਂ ਘਰ ਹੀ ਕਰਾਂਗੇ ਠੀਕ ਹੈ ਸਰ ਹਾਂ ਉੱਥੇ ਹੀ ਆ ਜਾਣਾ ਬਸ ਬਹੁਤ ਬਹੁਤ ਧੰਨਵਾਦ ਸਰਦਾਰ ਜਿਹੜਾ ਇੰਨਾ ਸੋਚ ਰਹੇ ਚੰਗਾ ਚੰਗਾ ਸਰਦਾਰ ਜੀ ਕੁਛ ਪੀ ਜਾਂਦੇ ਚਾਹ ਪਾਣੀ ਨਾ ਨਾ ਬਸ ਸਿਰਫ ਬਸ ਠੀਕ ਹੈ ਸਰਦਾਰ ਇਹ ਸਰਪੰਚ ਤੇ ਪੈਸੇ ਦੇ ਕੇ ਗਿਆ ਕਹਿੰਦੇ ਸੂਟ ਸਾਟ ਵਧੀਆ ਬਣਵਾ ਦੇਣਾ ਤਾਰੋ ਦੀ ਬੜੇ ਚੰਗੇ ਬੰਦੇ ਆ ਤੇ ਹੋਰ ਇੰਨਾ ਸੋਚ ਰਹੇ ਮੈਂ ਤਾਂ ਬਹੁਤ ਗਲਤ ਸੋਚ ਰਿਹਾ ਸੀ ਉਹ ਛੋਟੇ ਸਰਦਾਰ ਬਾਰੇ ਹਾਂ ਤੁਸੀਂ ਤਾਂ ਐਵੇਂ ਬੋਲਦੇ ਰਹਿੰਦੇ ਸੀ ਦੇਖ ਲਓ ਤੁਸੀਂ ਕਿੰਨੇ ਚੰਗੇ ਇਨਸਾਨ ਹੈ ਫਿਰ ਮੈਨੂੰ ਤਾਂ ਕੀ ਪਤਾ ਸੀ ਚੱਲ ਕੋਈ ਗੱਲ ਨਹੀਂ ਹੈ ਹੁਣ ਤੁਸੀਂ ਇਹ ਪੈਸੇ ਲੈ ਉਹ ਜਾਣ ਨਾਲ ਤਾਰੋ ਨੂੰ ਸੂਟ ਸਾਟ ਦਵਾ ਦਿੱਤੇ ਨਾਲ ਹੋਰ ਸਮਾਨ ਚੱਲੇ ਜਿਹੜੇ ਲੈ ਕੇ ਆਉਣੇ ਮੈਂ ਤਾਰੋ ਨੂੰ ਸੂਟ ਬਣਾ ਦਿੰਦੀ ਹਾਂ ਕੋਈ ਤੂੰ ਕਿਵੇਂ ਮੱਛੀ ਸੜੀ ਰਹੀ ਤੂੰ ਵੀ ਕੋਈ ਸੋਹਣਾ ਸੂਟ ਲੈ ਮੇਰੀ ਘਰ ਵਾਲੀ ਸੋਹਣੀ ਤਾਂ ਲੱਗੀ ਕੋਈ ਨਾ ਮੈਂ ਤਾਂ ਉਹਨਾਂ ਜੀ ਦੇਖ ਲਾਂਗੀ ਆਪਣੇ ਪੈਸੇ ਪੂਰੇ ਦੂਰੇ ਆ ਪਰ ਤਾਰੋ ਦਾ ਵਿਆਹ ਕਰਕੇ ਕਿਰਾ ਉਹਨੂੰ ਘਰੇ ਤੋਰ ਦੀ ਤਾਰੋ ਦਾ ਵਿਆਹ ਤਾਂ ਹੋ ਜਾਣਾ ਫੇਰ ਵੀ ਤੂੰ ਸੋਹਣੀ ਤਾਂ ਲੱਗੇ ਨਾ ਸਾਰੀ ਉਮਰ ਸੂਟ ਹੀ ਪਾਉਣੇ ਆ ਉਹ ਨਾਲੇ ਮੇਰੀ ਸਾਲੀ ਨੂੰ ਕੁਝ ਦਵਾ ਦੇ ਠੀਕ ਹੈ ਹਾਂ ਉਹਨੂੰ ਦਵਾ ਦਾਂਗੀ ਹਾਂ ਤੂੰ ਬੱਚੇ ਕੱਢ ਕਰ ਹਾਂ ਮੈਂ ਕੀ ਬਚਣਾ ਆਈ ਹੋਰ ਹੁਣ ਕੀ ਹੈ ਉਹ ਜਦੋਂ ਦੋ ਮਿੰਟ ਮੇਰੇ ਕੋਲ ਆ ਕੇ ਬਹਿੰਦੀ ਹੈ ਤੂੰ ਉੱਤੇ ਆ ਜਾਂਦੀ ਹੈ ਪਤਾ ਨਹੀਂ ਕੀ ਕਰਦੇ ਹੈ ਕੀ ਗੱਲਾਂ ਕਰਦੇ ਹੈ ਹਾਂ ਉਹਦੇ ਨਾਲ ਹੀ ਗੱਲਾਂ ਕਰਨੀਆਂ ਕਰੀ ਜਾਇਆ ਕਰ ਮੇਰੇ ਕੋਲ ਕਦੇ ਬੈਠਾ ਹੀ ਤੂੰ ਹਾਂ ਦੇ ਹੋਇਆ ਦਵਾ ਤੇਰੇ ਕੋਲ ਹੀ ਬੈਠਾ ਹੈ ਉਹ ਤਾਂ ਹੁਣ ਆਈਏ ਦੋ ਦਿਨ ਹੋਏ ਹੈ ਨਾਲੇ ਗੱਲ ਸੁਣਾ ਪੈਸੇ ਤੇਰੇ ਹੱਥ ਦੇ ਰੱਖ ਦਿੱਤੇ ਜੋ ਕੁਛ ਲੈ ਕੇ ਆਉਣਾ ਲੈ ਆਉਣਾ ਹਾਂ ਤੂੰ ਮੈਨੂੰ ਕਦੋਂ ਕਹਿਣਾ ਆਈ ਬਣਾ ਲਾ ਕੁਛ ਤੂੰ ਤਾਂ ਸਾਲੀ ਨੂੰ ਕਹਿਣਾ ਆਈ ਓਲੇ ਪੈਸੇ ਤੇਰੇ ਹੱਥ ਤੇ ਰੱਖ ਦਿੱਤੇ ਹਜੇ ਮੈਂ ਸਾਲੀ ਨੂੰ ਦੇ ਦਿੰਦਾ ਜੇ ਮੈਨੂੰ ਇੰਨਾ ਪਿਆਰ ਹੁੰਦਾ ਤੇ ਦੇ ਦਿੰਦਾ ਫਿਰ ਹਾਂ ਦੇ ਦਿੰਦਾ ਉਹ ਕਿਉਂ ਮੱਚੀ ਹੈ ਵਿਆਹ ਦਾ ਦਿਨ ਹੈ ਮੂੰਹ ਐਵੇਂ ਨਾ ਆਉਣਾ ਤੈਨੂੰ ਦੱਸਾਂ ਹਾਂ ਖੁਸ਼ ਰਿਹਾ ਥੋੜ੍ਹਾ ਮੋਟਾ ਉਹ ਤਾਰੋ ਨੇ ਕੀ ਸੋਚਣੇ ਮੇਰੇ ਵਿਆਹ 'ਤੇ ਕਲੇਸ਼ ਕਰੀ ਬੈਠੇ ਨੇ ਚੱਲ ਤਾਰੋ ਨੂੰ ਸੂਟ ਬਣਾ ਕੇ ਦੇ ਦਈਏ ਹਾਂ ਸਿਉਂਦੇ ਆ ਸੂਟ ਦੇ ਨਾਲੇ ਹੋਰ ਲਿਆਓ ਜਿਹੜਾ ਕੱਪੜਾ ਜਿਹੜਾ ਕੁਛ ਲੈ ਕੇ ਆਉਣਾ ਸਮਾਨ ਦਾ ਠੀਕ ਹੈ ਕੋਈ ਨਾ ਲੈ ਆਉਣਾ ਉਹ ਯਾਰ ਬਾਈ ਦਿਨ ਹੁਣ ਨਾ ਲੜਦੇ ਰੱਬ ਦਾ ਵਾਸਤਾ ਹੀ ਵਿਆਹ ਹੋ ਜਾਣ ਦੇ ਮੈਂ ਕੀ ਲੜਨਾ ਆਈ ਤੇਰੇ ਨਾਲ ਹਾਂ ਫਿਰ ਉਹ ਸਾਲੀ ਤੇ ਕਿਉਂ ਚੜੀ ਪਈ ਆ ਕੀ ਕਹਿੰਦੀ ਤੈਨੂੰ ਸਾਲੀ 4 ਦਿਨ ਲਾ ਜਾਣ ਦੇ ਨੇ ਇੱਥੇ ਹਾਂ ਕੋਈ ਨਾ ਵਿਆਹ ਹੋ ਜਾਂਦੇ ਉਹਨੂੰ ਛੱਡ ਕੇ ਆਉਣੀ ਐ ਮੈਂ ਛੱਡ ਕੇ ਆਉਣੀ ਤੂੰ ਤੇ ਬੱਲੀ ਮੈਨੂੰ ਪਤਾ ਹੈ ਜੀ ਉਹਨੂੰ ਛੱਡ ਕੇ ਉਹਨੂੰ ਕੋਈ ਨਹੀਂ ਆਉਣਾ ਨਾਲ ਤਾਰੋ ਤੋਂ ਬਾਅਦ ਘਰ ਸੁੰਨਾ ਹੋ ਜਾਣਾ ਸਾਲੀ ਇੱਥੇ ਰਹੂਗੀ ਹਾਂ ਤੈਨੂੰ ਮੈਂ ਕੋਈ ਨਹੀਂ ਚੰਗੀ ਲੱਗਦੀ ਉਹ ਫਿਰ ਵੀ ਘਰ ਦੇ ਵਿੱਚ ਇੱਕ ਜਣਾ ਤਾਂ ਜਾਣਾ ਹੀ ਇਹਨੇ ਉਹ ਸਾਲੀ ਹੈਗੀ ਹੈ ਥੋੜ੍ਹੇ ਦਿਨ ਟਾਈਮ ਪਾਸ ਹੋ ਜਾਣਾ ਮੈਨੂੰ ਚਾਹ ਰਹਿੰਦਾ ਏ ਹਾਂ ਫਿਰ ਮੇਰੇ ਨਾਲ ਲੜਦਾ ਏ ਕਿ ਇਹ ਕਰਦੀ ਹੈ ਤੂੰ ਉਹ ਕਰਦੀ ਹੈ ਤਾਰੋ ਨੇ ਚੱਲ ਜਾਣਾ ਘਰ ਉਹਨੂੰ ਛੱਡ ਆਉਣਾ ਮੈਂ ਘਰ ਉਹਨੇ ਇੱਥੇ ਕੀ ਕਰਨਾ ਏ ਤੂੰ ਤੇਰੀ ਕੀ ਦਿੰਦੀ ਹੈ ਵੜਦੀ ਏ ਦੋ ਰੋਟੀਆਂ ਖਾ ਲਈ ਆਪਣੇ ਵਿੱਚ ਕੀ ਫਰਕ ਪੈਂਦਾ ਏ ਚੰਗਾ ਹੁਣ ਗੱਲਾਂ ਨਾ ਮਾਰੀ ਜਾਓ ਮੈਨੂੰ ਸੂਟ ਬਣਾ ਦੇਣ ਦੋ ਨਾਲੇ ਮੈਂ ਤਾਰੋ ਨੂੰ ਸਮਾਨ ਦਵਾ ਲਿਆ ਵਾਂ ਕੋਈ ਬਾਜ਼ਾਰੋਂ ਇਸ ਪੈਸਿਆਂ ਦਾ ਹਾਂ ਦਵਾ ਲੈ ਕੋਈ ਗੱਲ ਨਹੀਂ ਠੀਕ ਹੈ ਬਣਾ ਲੈ ਸੂਟ ਹਾਂ ਕਰ ਲਓ ਕੋਈ ਕੰਮ ਨਾ ਕੰਮ ਕਰਦੇ ਆ ਨਾ ਕਰਨ ਦਿੰਦੇ ਆ ਸਾਰਾ ਦਿਨ ਕੰਮ ਤੇ ਥੋੜਾ ਕੱਪੜੇ ਵਾਲਾ ਤਾਂ ਹੋ ਹੀ ਗਿਆ
ਕੱਪੜੇ ਬੈਗ ਚ ਰੱਖ ਦਮ ਸੋਹਣੇ ਲੱਗਦੇ ਨੇ ਨਾ ਕਿਸੇ ਨੇ ਸੁਰਮਾ ਵੇਚੀ ਜਾਣਾ ਤੇ ਘਰ ਬਿਲਕੁਲ ਸੁੰਨਾ ਹੀ ਹੋ ਜਾਣਾ ਵੀਰੇ ਕੀ ਕਰਾਂ ਜਾਣਾ ਤਾਂ ਪੈਣਾ ਹੀ ਹੈ ਇੱਕ ਦਿਨ ਕੁੜੀਆਂ ਨੇ ਤਾਂ ਜਾਣਾ ਹੀ ਹੁੰਦਾ ਨਾਲੇ ਮੈਨੂੰ ਤਾਂ ਸੱਚ ਨਹੀਂ ਆਉਂਦਾ ਵੀ ਤੈਨੂੰ ਵੀ ਮੇਰੇ ਜਾਣ ਦਾ ਇੰਨਾ ਅਫਸੋਸ ਹੈ ਓਏ ਦਾਰੂ ਕੀ ਗੇ ਨਹੀਂ ਇਹਨੂੰ ਮੈਂ ਉੱਪਰ ਉੱਪਰ ਲੜਦਾ ਹੀ ਤੇਰੇ ਨਾਲ ਦਿਲ ਦੇ ਵਿੱਚ ਬਹੁਤ ਪਿਆਰ ਨਹੀਂ ਤੇਰੇ ਲਈ ਪਤਾ ਕਿੰਨਾ ਸੋਚਦਾ ਸੀ ਮੈਂ ਤੇਰੇ ਬਾਰੇ ਗੱਲ ਤਾਂ ਸਹੀ ਹੈ ਵੀਰੇ ਤੇਰਾ ਮੂੰਹ ਦੇਖ ਕੇ ਪਤਾ ਲੱਗ ਗਿਆ ਕਿ ਤੇਰਾ ਮੇਰੇ ਬਿਨਾਂ ਦਿਲ ਨਹੀਂ ਲੱਗਣਾ ਦਿਲ ਤਾਂ ਮੇਰਾ ਵੀ ਨਹੀਂ ਲੱਗਣਾ ਵੀਰੇ ਗੱਲ ਇਹ ਵਿਆਹ ਤਾਂ ਤੁਸੀਂ ਮੇਰਾ ਕਿਸੇ ਹੋਰ ਨਾਲ ਵੀ ਕਰਨਾ ਸੀ ਚੱਲ ਜੇ ਸਰਦਾਰ ਨਾਲ ਹੋ ਚੱਲਿਆ ਉਹ ਬੰਦਾ ਤਾਂ ਸਹੀ ਹੈ ਨਾ ਇਹ ਤੇ ਦਾਰੂ ਬਹਿਣੇ ਮੈਨੂੰ ਤਾਂ ਇੱਕ ਗੱਲ ਸੀ ਪਤਾ ਨਹੀਂ ਕਿਉਂ ਉਹ ਕੋਈ ਆਇਆ ਸੀਗਾ ਅਤੇ ਮੈਨੂੰ ਤਾਂ ਉਹਦੀ ਗੱਲ ਰੜ ਕਰੀ ਪਤਾ ਨਹੀਂ ਕੀ ਕਹਿ ਰਿਹਾ ਸੀ ਜੋ ਕਿ ਸਰਦਾਰ ਨੇ ਜੇ ਤੁਹਾਡੀ ਇੱਜ਼ਤ ਨਾਲ ਖੇਡ ਕੇ ਛੱਡ ਦਿੱਤਾ ਫਿਰ ਕੀ ਹੋਣਾ ਹੈ ਲੋਕਾਂ ਦਾ ਕੀ ਹੈ ਵੀਰੇ ਲੋਕਾਂ ਤਾਂ ਐਵੇਂ ਗੱਲਾਂ ਕਰਨੀਆਂ ਹੁੰਦੀਆਂ ਨੇ ਸਰਦਾਰ ਬਹੁਤ ਚੰਗਾ ਬੰਦਾ ਹੈ ਹੁਣ ਤਾਂ ਯਕੀਨ ਕਰ ਲੈ ਤੇਰੇ ਇੰਨੇ ਪੈਸੇ ਲਾ ਕੇ ਤੇਰਾ ਇਲਾਜ ਕਰਾਤਾ ਤੇਰੀ ਜਾਨ ਬਚਾਤੀ ਉਹਨੇ ਉਹ ਤਾਂ ਗੱਲ ਠੀਕ ਹੈ ਦਾਰੋ ਪਤਾ ਨਹੀਂ ਕਿਉਂ ਫਿਰ ਵੀ ਥੋੜ੍ਹਾ ਜਿਹਾ ਮੈਨੂੰ ਇਹ ਲੱਗ ਰਿਹਾ ਹੈ ਕਿਤੇ ਕੁਛ ਗਲਤ ਤਾਂ ਨਹੀਂ ਨਾ ਹੋ ਰਿਹਾ ਕੁਝ ਗਲਤ ਨਹੀਂ ਹੋ ਰਿਹਾ ਮੇਰੇ 'ਤੇ ਭਰੋਸਾ ਰੱਖ ਸਰਦਾਰ 'ਤੇ ਭਰੋਸਾ ਰੱਖ ਉਹ ਸਰਦਾਰ 'ਤੇ ਭਰੋਸਾ ਕਰਕੇ ਤਾਂ ਤੈਨੂੰ ਹਾਂ ਕੀਤੀ ਇਹ ਵੀ ਕੋਈ ਗੱਲ ਨਹੀਂ ਠੀਕ ਹੈ ਜਿਵੇਂ ਤੂੰ ਖੁਸ਼ ਹੈ ਇੱਦਾਂ ਦਾ ਬੰਦਾ ਹੈ ਹੁਣ ਮੈਂ ਤੇਰੇ ਨਾਲ ਪਿੰਡ ਗਲੀ 'ਚ ਤਾਂ ਜਾ ਨਹੀਂ ਸਕਦੀ ਕਮਾਈ ਦਾ ਸਾਧਨ ਵੀ ਆਪਣਾ ਰੁਕ ਜਾਣਾ ਘੱਟ ਹੋ ਜਾਣਾ ਇਕੱਲਾ ਤੂੰ ਕਿੰਨੀ ਕੁ ਕਮਾਈ ਕਰ ਲੇਗਾ ਇਹ ਸਰਦਾਰ ਹੈ ਨਾ ਜਿਹੜਾ ਆਪਣਾ ਜ਼ਿੰਦਗੀ ਭਰ ਸਾਥ ਦੇਊਗਾ ਵੀਰੇ ਮੇਰੀ ਗੱਲ ਦਾ ਯਕੀਨ ਮੰਨ ਲੈ ਤੂੰ ਉਹਦੇ ਤਾਂ ਰੋਡੀ ਕੇ ਉਹ ਪਰ ਪਿੰਡ ਦੇ ਵਿੱਚ ਇੱਕ ਸਰਦਾਰ ਹੋਰ ਆਇਆ ਸੀ ਕਹਿੰਦਾ ਇਹ ਬੜਾ ਹੀ ਕਮੀਨਾ ਆਦਮੀ ਹੈ ਅਤੇ ਇਹਨਾਂ ਨੇ ਕੁਛ ਨਹੀਂ ਕਰਨਾ ਇਹ ਲੋਕ ਤਾਂ ਕਿਸੇ 'ਤੇ ਰਾਜ਼ੀ ਨਹੀਂ ਹੈ ਲੋਕਾਂ 'ਤੇ ਕਿਉਂ ਯਕੀਨ ਕਰਦਾ ਵੀਰੇ ਤੂੰ ਤਾਰੋ ਪਤਾ ਨਹੀਂ ਕੀ ਗੱਲ ਹੈ ਉਹ ਰੱਬ ਨੂੰ ਪਤਾ ਕੀ ਹੋਣਾ ਹੈ ਮੈਨੂੰ ਡਰ ਬਹੁਤ ਲੱਗ ਰਿਹਾ ਹੈ ਪਹਿਲੀ ਬਿਮਾਰ ਹੋ ਕੇ ਹਟਿਆ ਤੂੰ ਆਰਾਮ ਕਰ ਲੈ ਘੰਟਾ ਘੜੀ ਫਿਕਰ ਤਾਰੋ ਕੋਈ ਨਹੀਂ ਫਿਰ ਵਿਆਹ ਇਹ ਫਿਰ ਵੀ ਫਰਕ ਤਾਂ ਮੈਨੂੰ ਪੈਣਾ ਹੀ ਹੈ ਨਾ ਬਹੁਤ ਵੱਡੀ ਗੱਲ ਹੁੰਦੀ ਹੈ ਵਿਆਹ ਕਰਨਾ ਕੋਈ ਵੱਡੀ ਗੱਲ ਨਹੀਂ ਤਾਰੋ ਹੈ ਨਾ ਤੇਰੀ ਭੈਣ ਡਰਦਾ ਕਿਉਂ ਹੈ ਉਹ ਤਾਂ ਰੋਜ ਇੰਨੀ ਤੈਨੂੰ ਨਹੀਂ ਸਮਝੇ ਪਿੰਡਾਂ ਦੇ ਲੋਕਾਂ ਦਾ ਤੈਨੂੰ ਕੀ ਪਤਾ ਆਪਾਂ ਤਾਂ ਹੁਣ ਆਏ ਹਾਂ ਇੱਥੇ ਇੱਕ ਮਹੀਨਾ ਹੋਇਆ ਆਪਾਂ ਨੂੰ ਤੂੰ ਕੀ ਜਾਣਦੀ ਇਹਨਾਂ ਨੂੰ ਕੁਛ ਨਹੀਂ ਹੁੰਦਾ ਜਦ ਇੰਨਾ ਸੋਚਿਆ ਕਰ ਇੰਨਾ ਬਿਮਾਰ ਹੋ ਕੇ ਹਟਾ ਦੁਬਾਰਾ ਬਿਮਾਰ ਹੋ ਜਾਏਗਾ ਫਿਕਰ ਨਾ ਕਰਿਆ ਕਰ ਕੋਈ ਨਾ ਤੂੰ ਖੁਸ਼ ਤੇ ਹੈ ਨਾ ਮੈਂ ਤੇ ਖੁਸ਼ ਹੈ ਵੀਰੇ ਬਸ ਬਸ ਉਹੀ ਹੈ ਉਹ ਤਾਂ ਹੁੰਦਾ ਹੀ ਹੈ ਕੁੜੀਆਂ ਨੂੰ ਦਿਲ ਤੇ ਮੇਰਾ ਵੀ ਨਹੀਂ ਲੱਗਣਾ ਤੁਹਾਡਾ ਫਿਕਰ ਰਹੇਗਾ ਮੈਨੂੰ ਕੋਈ ਗੱਲ ਨਹੀਂ ਜਦੋਂ ਤੇਰਾ ਫਿਕਰ ਲਹਾਉਣਾ ਤਾਂ ਇੱਥੇ ਆ ਜਾਣਾ ਕੋਈ ਵੀ ਤੇਰਾ ਦਿਲ ਨਾ ਲੱਗੇ ਤਾਂ ਤੂੰ ਬਿੱਲੀ ਵੀਰ ਕੋਲ ਕਦੇ ਵੀ ਆ ਸਕਦੀ ਹੈ ਸਰਦਾਰ ਤੇ ਬੜਾ ਹੀ ਚੰਗਾ ਉਹਨੇ ਇੱਕ ਵਾਰ ਕਹਿਤਾ ਨਾ ਬਿੱਲੇ ਵੀਰ ਨੂੰ ਮਿਲਣਾ ਉਹਨੇ ਝੱਟ ਲੈ ਕੇ ਆ ਜਾਣਾ ਮੈਨੂੰ ਤੇਰੇ ਕੋਲ ਹਾਂ ਦੀ ਇੱਕ ਗੱਲ ਹੋਰ ਹੈ ਦਾਰੋ ਤੂੰ ਆਪਣਾ ਇਹ ਪਹਿਰਾਵਾ ਨਹੀਂ ਛੱਡਣਾ ਸਰਦਾਰ ਪਿੱਛੇ ਲੱਗ ਕੇ ਉਹਨੂੰ ਕਹਿਣਾ ਹੈਗੀ ਕਿ ਹਾਂ ਸਰਦਾਰ ਕਹਦੇ ਕੁਛ ਹੋਰ ਪਾ ਅਤੇ ਮੈਂ ਕੱਪੜੇ ਲੀੜੇ ਕੋਈ ਪਾਉਣੇ ਅਤੇ ਇੱਥੇ ਆ ਕੇ ਤੂੰ ਸਾਡੇ ਕੋਲ ਇਸੇ ਕੱਪੜਿਆਂ ਦੇ ਵਿੱਚ ਹੀ ਹੋਣਾ ਹੈ ਠੀਕ ਹੈ ਬਿੱਲੇ ਵੀਰ ਤੂੰ ਫਿਕਰ ਨਾ ਕਰ ਸਰਦਾਰ ਨੇ ਮੈਨੂੰ ਕੁਝ ਨਹੀਂ ਕਹਿਣਾ ਉਹ ਤਾਂ ਮੇਰਾ ਕਹਿਣਾ ਮੋੜਦਾ ਹੀ ਨਹੀਂ ਬੰਦਾ ਹੀ ਬਹੁਤ ਚੰਗਾ ਆਪਣੇ ਕਬੀਲੇ ਇਹ ਨਾ ਕਹਿਣਗੇ ਕੁੜੀ ਕੋਈ ਕੱਪੜੇ ਵੀ ਚੇਂਜ ਕਰਕੇ ਤੇ ਹੋਰ ਹੀ ਕੁਝ ਪਾਉਣ ਲੱਗ ਗਈ ਉਹ ਸਰਦਾਰ ਪਿੱਛੇ ਕੁਝ ਨਹੀਂ ਕੋਈ ਕਹਿੰਦਾ ਤੂੰ ਤੇ ਨਾਲ ਬਹੁਤ ਹੀ ਜ਼ਿਆਦਾ ਸੋਚਦਾ ਹੈ ਸੱਚੀ ਹਾਂ ਜਦ ਵੀ ਆਏਗੀ ਤਾਂ ਬਸ ਇਹੀ ਕੱਪੜੇ ਪਾ ਕੇ ਆਈ ਕੋਈ ਗੱਲ ਨਹੀਂ ਇਹੀ ਕੱਪੜੇ ਪਾ ਕੇ ਆਊਂਗੀ ਕੋਈ ਗੱਲ ਨਹੀਂ ਸਰਦਾਰ ਕਹਿ ਗਿਆ ਸੀ ਮੈਨੂੰ ਆ ਕੇ ਬਹੁਤ ਚੰਗਾ ਬੰਦਾ ਹੈ ਕਹਿੰਦਾ ਕੋਈ ਗੱਲ ਨਹੀਂ ਵੀ ਤੁਸੀਂ ਕੋਈ ਖਰਚਾ ਨਾ ਕਰੋ ਅਤੇ ਨਾ ਹੀ ਕਿਸੇ ਸਾਨੂੰ ਪੈਸੇ ਰੱਖੇ ਤੇ ਹੋਰ ਕਿਸੇ ਰੋਟੀ ਡੁੱਕ ਦਾ ਵੀ ਨਾ ਕਰਿਓ ਸਾਰਾ ਕੁਛ ਅਸੀਂ ਆਪਣੇ ਘਰ ਕਰ ਲੈਣਾ ਵਧੀਆ ਮੈਂ ਤਾਂ ਵੀਰੇ ਤੈਨੂੰ ਪਹਿਲਾਂ ਹੀ ਕਿਹਾ ਸੀ ਸਰਦਾਰ ਨੇ ਆਪ ਹੀ ਸਭ ਕੁਝ ਕਰ ਦੇਣਾ ਫਿਕਰ ਕਿਹੜੀ ਗੱਲ ਦਾ ਆਪਾਂ ਆਪ ਵਿਆਹ ਕਰਦੇ ਨਾ ਆਪਣੇ ਕਬੀਲੇ ਦੇ ਵਿੱਚ ਅਤੇ ਆਪਾਂ ਖਰਚਾ ਵੀ ਕਰਦੇ ਅਤੇ ਪਤਾ ਨਹੀਂ ਗਰੀਬੀ 'ਚ ਜੰਮੇ ਸੀ ਅਤੇ ਗਰੀਬੀ 'ਚ ਮਰ ਜਾਣਾ ਸੀ ਉਹਦੇ ਗੱਲ ਠੀਕ ਹੈ ਤਾਰੋ ਤਾਈਓ ਤਾਂ ਮੈਂ ਕਹਿ ਰਿਹਾ ਵੀ ਸਰਦਾਰ ਚੰਗਾ ਬੰਦਾ ਸੀ ਬਸ ਉਹ ਇੱਕ ਆ ਕੇ ਮੈਨੂੰ ਕੁਝ ਕਹਿ ਗਏ ਸੀ ਮੈਨੂੰ ਤਾਂ ਉਹਦੀ ਗੱਲ ਰੜ ਕਰੀ ਸੀ ਮੈਂ ਤੈਨੂੰ ਤਾਂ ਕਹਿ ਦਿੱਤਾ ਜੀ ਬਸ ਤੂੰ ਐਵੇਂ ਨਾ ਲੋਕਾਂ ਦੀਆਂ ਗੱਲਾਂ ਸੁਣ ਹੁਣ ਤਾਂ ਯਕੀਨ ਹੈ ਨਾ
ਉਹ ਯਕੀਨ ਹੈ ਦਾਰੋ ਦਾਈ ਤਾਂ ਇੱਥੇ ਤੱਕ ਆਏ ਹਾਂ ਜੇ ਯਕੀਨ ਹੈ। ਉਹ ਸਰਦਾਰ ਆ ਕੇ ਕਹਿ ਗਿਆ ਜੀ ਕੋਈ ਗੱਲ ਨਹੀਂ ਤੁਸੀਂ ਕੋਈ ਖਰਚਾ ਨਾ ਕਰੋ, ਜਿਵੇਂ ਅਸੀਂ ਇੱਕ ਕੱਪੜੇ ਦੇ ਵਿੱਚ ਹੀ ਦਾਰੋ ਨੂੰ ਲੈ ਜਾਣਾ ਹੈ, ਅਸੀਂ ਉਹ ਬਰਾਤ ਵੀ ਉਹ 2 ਜਾਂ 3 ਜਣੀਆਂ ਨੇ ਘਰ ਘਰ ਦੇ ਬਸ ਬਸ ਫਿਰ ਵੀਰੇ ਹੋਰ ਕੀ ਬਾਲਣਾ ਹੈ ਤੂੰ। ਮੈਂ ਤਾਂ ਕੀ ਬੋਲਣਾ ਹੈ, ਬਸ ਠੀਕ ਹੈ ਕਹਿ ਤਾ ਸਰਦਾਰ ਨੂੰ ਕਿ ਮਰਜ਼ੀ ਲੈ ਜਾਣ, ਬਸ ਦਾਰੂ ਸਾਡੇ ਵੱਲੋਂ ਤਿਆਰੀ ਹੋਈ। ਵਿਆਹ ਦੀ ਗੱਲ ਤੇ ਖਰਚਾ ਖੁਰਚਾ ਤੂੰ ਮੇਰੇ ਤੇ ਛੱਡ ਦੇ, ਤੂੰ ਫਿਕਰ ਨਾ ਕਰ। ਦਾਰੂ ਮੈਂ ਵੇਖਦਾ ਕੋਈ ਨਾ, ਜੇ 4 ਪੈਸੇ ਕਿਸੇ ਪਾਸੇ ਪਏ ਹੋਏ ਤਾਂ ਮੈਂ ਤੈਨੂੰ ਦਿਨਾਂ ਤੇ ਸਮਾਨ ਸਮੂਹ ਲੈ ਕੋਈ ਆਪਣਾ। ਠੀਕ ਹੈ ਵੀਰੇ, ਅਸੀਂ ਮੰਡੀ ਜਾ ਆਵਾਂਗੇ ਤੇ ਉਹ ਨਾਲ ਮੀਨਾ ਆਈ ਉਹਨੂੰ ਵੀ ਦਵਾ ਦਿਓ ਉਸ ਵਿਚਾਰੀ ਨੂੰ। ਮੀਨਾ ਨੂੰ ਵੀ ਦਵਾਵਾਂਗੇ, ਵਿਚਾਰੀ ਕਦੋਂ ਦੀ ਆਈ, ਉਹਨੇ ਸਾਰਾ ਕੰਮ ਨਾਲ ਲੱਗ ਕੇ ਕਰਦਾ ਕੰਮ ਵੀ ਤੇ ਕਰ ਰਹੀ ਤੇ ਤੇਰੇ ਬਾਅਦ ਰਹਿਣਾ ਹੀ ਉਹਨੇ ਇੱਥੇ। ਕੋਈ ਗੱਲ ਨਹੀਂ, ਮੀਨਾ ਨੂੰ ਤਾਂ ਇੱਕ ਛੱਡ, ਮੈਂ 2 ਸੂਟ ਦਵਾ ਦੇਣੇ। ਜੇ ਉਹ ਵੀ ਚਲੇਗੀ ਫਿਰ ਤਾਂ ਘਰ ਬਿਲਕੁਲ ਹੀ ਸੁੰਨਾ ਹੋ ਜਾਣਾ ਸਾਡਾ ਤੇ। ਮੇਰੇ ਵਿਆਹ ਤੋਂ ਬਾਅਦ ਉਹਨੂੰ ਰੱਖ ਲਿਓ 10-20 ਦਿਨ। ਹਾਂ ਉਹਨੂੰ ਕਿਹਾ ਆਈ ਕਿ ਇੱਥੇ ਰਹਿਣਾ ਤੂੰ ਸਾਡੇ ਕੋਲ। ਹਾਂ 10-20 ਦਿਨ ਕੋਈ ਨਾ, ਮੀਨਾ ਦਾ ਗੱਡੋ ਗੱਟ ਹੀ ਰੱਖਣਾ ਹੈ। ਚੱਲ ਘੰਟਾ ਘੜੀ ਆਰਾਮ ਕਰ ਲੈ। ਹਾਂ ਹੁਣ ਮੈਂ ਥੋੜ੍ਹਾ ਆਰਾਮ, ਮੈਂ ਦਿਮਾਗ ਲੜਾਉਂਦਾ ਸਾਰਾ ਦਿਨ। ਕੋਈ ਗੱਲ ਨਹੀਂ ਤਰ, ਤੂੰ ਬਣਵਾ ਲੈ ਆਪਣੇ ਸੂਟੇ ਦਾ। ਠੀਕ ਹੈ ਠੀਕ ਹੈ। ਐ ਸੱਬੋ ਬਾਬੇ, ਸੂਟ ਬਣਨੇ ਕਿੰਨਾ ਦੇਰ ਲੱਗੇਗੀ? ਭਗਵਾਨ ਤੂੰ ਇੱਥੇ ਆਪਣੇ ਸਾਰੇ ਘਰਾਂ 'ਚ ਕਿਹੜਾ ਤਾਂ ਕਹਿ ਦੇ, ਆਪਾਂ ਘਰ ਪ੍ਰੋਗਰਾਮ ਕਰਾਂਗੇ। ਠੀਕ ਹੈ ਠੀਕ ਹੈ ਜੀ। ਅਤੇ ਗੱਲ ਸੁਣ ਪੁੱਤ ਮੇਰੀ ਇੱਕ, ਆਪਾਂ ਸਰਪੰਚਾਂ ਪਿੰਡ ਦੇ, ਠੀਕ ਹੈ, ਅਤੇ ਸਾਰਿਆਂ ਨੂੰ ਆਪਾਂ ਇੱਥੇ ਬੁਲਾ ਲਵਾਂਗੇ ਅਤੇ ਉਹਨਾਂ ਵਿਚਾਰਿਆਂ ਦਾ ਆਪਾਂ ਗਰੀਬਾਂ ਦਾ ਖਰਚਾ ਨਹੀਂ ਕਰਾਉਣਾ। ਮੈਂ ਨਾ ਸਾਰੀ ਪੰਚਾਇਤ ਉਹਨਾਂ ਨੂੰ ਆਖਿਆ ਸੀਗਾ ਕਿ ਭਾਈ ਅਸੀਂ ਗਰੀਬ ਕੁੜੀ ਦਾ ਵਿਆਹ ਕਰ ਰਹੇ ਹਾਂ, ਮੇਰਾ ਮੁੰਡਾ ਗਰੀਬ ਕੁੜੀ ਨਾਲ ਵਿਆਹ ਕਰੂਗਾ, ਅਸੀਂ ਭਾਈ ਆਪਦਾ ਆਪਾਂ ਇੱਥੇ ਪ੍ਰੋਗਰਾਮ ਕਰਕੇ ਉਹਨੂੰ ਚੁੰਨੀ ਚੜਾ ਕੇ ਨਾ ਘਰੇ ਲਿਆਵਾਂਗੇ। ਆ ਬਸ ਠੀਕ ਆ ਜੀ, ਉਹਨਾਂ ਦਾ ਆਪਾਂ ਖਰਚਾ ਹੀ ਕਰਾਤਾ ਫਿਰ ਆਪਣਾ ਫਾਇਦਾ ਕੀ। ਹਾਂ ਤੇ ਐਂ ਕਰਿਓ ਤੇ ਇੱਥੇ ਨਾ ਘਰੇ ਮਾੜਾ ਮੋਟਾ ਜਿਹੜਾ ਆਪਣਾ ਆਂਢ ਗੁਆਂਢ ਹੈ ਸਾਰਾ ਕੁਝ ਇੱਥੇ ਬੁਲਾ ਕੇ ਆਪਾਂ ਉਹਨਾਂ ਨੂੰ ਰੋਟੀ ਪਾਣੀ ਜਿਹੜਾ ਚਾਹ ਪਾਣੀ ਸਿਖਾਉਣਾ ਨਾ ਇੱਥੇ ਸਿਖਾ ਲਾਂ। ਇੱਥੇ ਆਪਾਂ ਹਾਂ ਇੱਥੇ ਸਲਾਮੀ ਦਾ ਕੰਮ ਚਲਾ ਲਾਂਗੇ ਆਪਾਂ, ਅਤੇ ਬਾਕੀ ਜਿਹੜਾ ਵੀ ਆਪਣੇ ਹੋਰ ਕੋਈ ਰਹਿੰਦਾ ਤੇਰਾ ਕੋਈ ਯਾਰ ਮਿੱਤਰ ਰਹਿੰਦਾ ਉਹਨੂੰ ਕਿਹਾ, ਮੈਂ ਭਾਈ ਆਪਦੇ ਸਾਰੇ ਕੋਈ ਆਪ ਜਿਹੜੇ ਢਾਬ ਵਾਲੇ ਸੀ ਪੰਚਾਇਤ ਵਾਲੇ ਸੀ ਉਹਨਾਂ ਨੂੰ ਸਾਰਿਆਂ ਨੂੰ ਕਿਹਾ। ਨਹੀਂ ਮੈਂ ਖੇਤਾਂ ਖੁੱਤਾਂ ਵਾਲਿਆਂ ਤਾਂ ਮੈਂ ਵੀ ਕਿਹਾ ਸੀ ਅਤੇ ਆਪਾਂ ਰੱਖਾਂਗੇ ਐਂ ਵੀ ਘਰੇ ਚਾਹ ਪਾਣੀ ਦਾ ਪ੍ਰਬੰਧ ਕਰ ਦਿਆਂਗੇ ਅਤੇ ਭਲਾਵਾਂ ਕਰੂੰ ਆਪਾਂ ਜਿਵੇਂ ਮਰਜ਼ੀ ਪਾਰਟੀ ਕਰੀ ਜਾਈਏ, ਹੁਣ ਆਪਾਂ ਜਿਹੜਾ ਬਰਾਤ ਵਾਲਾ ਕੰਮ ਉਹ ਸਿਰਫ ਚੁੰਨੀ ਚੜਾਵਾ ਹੀ ਕਰਾਂਗੇ। ਉੱਥੇ ਆਪਾਂ ਬਸ ਸਿਰਫ 2 ਜਾਂ 3 ਬੰਦੇ ਜਾਵਾਂਗੇ। ਹਾਂ ਹਾਂ ਬਸ ਘਰਦੇ ਜਾਵਾਂਗੇ। ਉਹ ਮੈਂ ਕਿਹਾ ਸੀਗਾ, ਮੇਰੀ ਗੱਲ ਹੋ ਗਈ ਸੀ ਤਾਰੋ ਦੇ ਭਰਾ ਨਾਲ ਵੀ, ਮੈਂ ਕਿਹਾ ਸੀਗਾ ਅਤੇ ਉਹ ਕਹਿੰਦੇ ਵੀ ਕੋਈ ਗੱਲ ਨਹੀਂ ਵੀ ਠੀਕ ਹੈ, ਮੈਂ ਕਿਹਾ ਵੀ ਅਸੀਂ ਕੋਈ ਖਰਚਾ ਨਹੀਂ ਕਰਾਉਣਾ ਤੁਹਾਡਾ, ਵਿਆਹ ਸਾਨੂੰ ਸਵੇਰੇ ਹੀ ਦੇ ਦਿਓ ਵੀ ਅਸੀਂ ਆਵਾਂਗੇ ਅਤੇ ਵੀ ਅਸੀਂ ਚੁੰਨੀ ਚੜਾ ਕੇ ਲੈ ਜਾਵਾਂਗੇ। ਬਸ ਚੁੰਨੀ ਚੜਾ ਕੇ ਲਿਆਵਾਂਗੇ ਆਪਾਂ, ਬਸ ਸਵੇਰੇ ਹੀ ਤਿਆਰੀ ਰੱਖੋ। ਹਾਂ ਅਤੇ ਬਾਕੀ ਜੇ ਕੋਈ ਹੋਰ ਗੱਲਬਾਤ ਉਹ ਮੈਨੂੰ ਦੱਸ ਦਿਓ। ਨਹੀਂ ਬਸ ਉਹ ਟੈਂਟ ਵਾਲੇ ਦਾ ਹੀ ਸੀਗਾ, ਹੁਣ ਮੈਂ ਕਹਿਤਾ ਟੈਂਟ ਵਾਲੇ ਨੂੰ ਕਰਿਆ। ਹਾਂ ਕਹਿਤਾ। ਅੱਛਾ ਅਤੇ ਹੋਰ ਕੋਈ ਆਪਾਂ ਵੀ ਫਿਰ ਜਦੋਂ ਆਪਾਂ ਖਰਚਾ ਕਰਾਂਗੇ ਫਿਰ ਉਹਨਾਂ ਨੂੰ ਵੀ ਅਗਲੇ ਨੂੰ ਕਰਨਾ ਪਊ, ਹੋਰ ਕੀ ਆਪਾਂ ਬਾਲਾ ਮੂਵੀ ਮਾਵੀ ਵਾਲੇ ਪੰਗੇ 'ਚ ਨਹੀਂ ਪੈਂਦੇ। ਬਾਕੀ ਮੇਰੀ ਗੱਲ ਸੁਣ, ਆਪਣੇ ਘਰੇ ਸਾਰਾ ਕੁਛ ਆ ਪਰਮਾਤਮਾ ਨੇ ਦਿੱਤਾ। ਹਾਂ ਇਹ ਤਾਂ ਆਪਾਂ ਨੂੰ 2 ਕੱਪੜਿਆਂ 'ਚ ਲਿਆਉਣਾ, ਠੀਕ ਹੈ। ਹਾਂ ਮੈਨੂੰ ਤਾਂ ਤੁਸੀਂ ਖੁਸ਼ ਚਾਹੀਦੇ ਹੋ, ਤੂੰ ਖੁਸ਼ ਹੈ, ਉਹ ਲੜਕੀ ਆ ਕੇ ਖੁਸ਼ ਰਹੇ ਬਸ, ਠੀਕ ਹੈ ਨਾ, ਹੋਰ ਆਪਾਂ ਨੂੰ ਕੋਈ ਜ਼ਰੂਰਤ ਨਹੀਂ। ਹਾਂਜੀ ਹਾਂਜੀ ਬਸ ਆਹੀ। ਹਾਂ ਨਹੀਂ ਬਾਪੂ ਬਸ ਆਪਾਂ ਖੁਸ਼ ਹੀ ਹਾਂ, ਕੋਈ ਗੱਲ ਨਹੀਂ, ਬਸ ਵਿਆਹ ਹੋਣਾ ਜ਼ਰੂਰੀ ਆ ਆਪਾਂ ਤਾਂ, ਚਲੋ ਅਗਲੇ ਮੰਨ ਗਏ ਆਪਾਂ ਨੂੰ ਇੰਨਾ ਹੀ ਬੜਾ। ਬਸ ਠੀਕ ਹੈ। ਅਤੇ ਜਿਨ੍ਹਾਂ ਨੇ ਕਹਿੰਦੇ ਹੁੰਦੇ ਵੀ ਕੁੜੀ ਦੇਤੀ ਹੋਰ ਕੋਲੇ ਵੀ ਕੀ ਰੱਖ ਲਿਆ। ਇੱਕ ਮੇਰੀ ਗੱਲ ਸੁਣ ਪੁੱਤ, ਕਦੇ ਵੀ ਇਸ ਗੱਲ ਦਾ ਮੈਨੂੰ ਲਾਂਭਾ ਨਹੀਂ ਆਉਣਾ ਚਾਹੀਦਾ। ਨਹੀਂ ਨਹੀਂ, ਮੇਰਾ ਪੰਚਾਇਤ ਦੇ ਵਿੱਚ ਸਿਰ ਝੁੱਕ ਜੇ, ਠੀਕ ਹੈ ਨਾ। ਨਹੀਂ ਨਹੀਂ ਕੋਈ ਗੱਲ ਨਹੀਂ। ਹਾਂ ਇਹ ਗੱਲ ਦਾ ਧਿਆਨ ਰੱਖੀ ਪੂਰਾ ਜੱਜ ਕੇ। ਨਹੀਂ ਨਹੀਂ ਕੋਈ ਗੱਲ। ਹਾਂ ਅਤੇ ਬਾਕੀ ਉਹ ਹਲਵਾਈ ਨੂੰ ਕਹਿਤਾ ਸੀ ਬਸ ਪਕੌੜੇ ਪਕੂੜਿਆਂ ਦਾ ਕਰ ਜਾਵਾਂਗੇ। ਹਲਵਾਈ ਨੂੰ ਮੈਂ ਸਾਰਾ ਕੁਛ ਕਹਿਤਾ, ਮਿਠਾਈ ਆਪਾਂ ਘਰ ਹੀ ਬਣਾਵਾਂਗੇ ਆਪਦੀ ਸਾਰੀ, ਠੀਕ ਹੈ, ਕਿਤੋਂ ਮੁੱਲ ਨਹੀਂ ਲਿਆਉਂਦੇ। ਹਾਂ ਵੀ ਅਗਲੇ ਦਿਨ ਫਿਰ ਆਪਾਂ ਨੂੰ ਪਾਰਟੀ 'ਚ ਲੋੜ ਪੈਣੀ ਹੈ। ਹਾਂ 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 ਠੀਕ ਹੈ। ਅਤੇ ਰਿਸ਼ਤੇਦਾਰ ਆਪਾਂ ਜਿਹੜੇ ਆਪਣੇ ਖਾਸ ਜੇ ਨੂੰ ਉਹਨੂੰ ਸੱਦਾਂਗੇ, ਬਾਹਲਾ ਕੋਈ ਆਪਾਂ ਜ਼ਿਆਦਾ ਘਰਦੇ ਹੋ ਜਾਣਗੇ। ਬਸ ਆਪਦੇ ਨੂੰ ਤਾਂ ਕਹਿਣਾ ਹੀ ਪੈਂਦਾ, ਬਾਕੀ ਆਂਢ ਗੁਆਂਢ ਮੂੰਹ ਮੱਥੇ ਲੱਗਦੇ ਆ। ਬਸ ਆਪਾਂ ਕੁਛ ਆਪਦੇ ਗੁਆਂਢ ਨੂੰ ਕਹਿ ਦਿੰਦੇ, ਬਾਹਲਾ ਨਹੀਂ ਸਰਦੇ ਆਪਾਂ, ਠੀਕ ਹੈ। ਹੋਰ ਨਾਲੇ ਮੌਕੇ ਆਇਆਂ ਨੂੰ ਉੱਤੇ ਤਾਂ ਆਇਆ ਪਿਆ ਵਿਆ, ਨਾ ਹੀ ਆਪਣੇ ਕੋਲ ਬਾਹਲਾ ਟਾਈਮ ਹੋ ਗਿਆ ਬਾਹਲੀ ਤਿਆਰੀ ਕਰਨ ਦਾ ਪਿਆ, ਹੈ ਨਾ। ਬਸ ਇੰਨੀ ਤਿਆਰੀ ਕਰਕੇ ਕਰਦੀ ਨਹੀਂ ਆਪਾਂ, ਬਸ ਇੰਨੀ ਤਿਆਰੀ ਕਰਕੇ ਕੀ ਲੈਣਾ ਆਪਾਂ। ਬਸ ਆਪਾਂ ਤਾਂ 11 ਚਾਹ ਪਿਆ ਕੇ ਤੇ ਹੱਥ ਨਾਲ ਰੋਟੀ ਦਾ ਕਰ ਦਿਆਂਗੇ। ਹਾਂ ਬਸ ਠੀਕ ਹੈ। ਮੁਰਕੇ ਜਦੋਂ ਲੈ ਕੇ ਆ ਗਏ ਘਰੇ ਬਹੁਣ। ਆਹੋ ਚਲ ਬਸ ਫੇਰ ਆਓ। ਹਾਂ
ਬਸ ਠੀਕ ਹੈ। ਚੱਲ ਤੇ ਚੱਲ ਫਿਰ ਮੈਂ ਨਾ ਬੜਾ ਜਾਇਆ ਹੋਰ ਇੱਕ ਦੋ ਬੰਦਿਆਂ ਕੋਲੇ। ਵੀ ਮੈਂ ਤੇਰਾ ਵਿਆਹ ਇੰਨੀ ਆਸਾਨੀ ਨਾਲ ਨੇਪਰੇ ਚੜ੍ਹਨ ਦੇ ਦੂੰਗਾ? ਨਾ ਨਾ ਸੱਜਣਾ ਨਾ, ਐਂ ਕਿੱਥੇ ਹੋਏ ਤੇਰੇ ਘਰ ਬਾਜੇ ਵੱਜਣ, ਹੈਂ ਖੁਸ਼ੀਆਂ ਆਉਣ, ਤਾਰੋ ਨਾ ਤੇਰਾ ਵਿਆਹ ਹੋਵੇ, ਭੰਗੜੇ ਪੈਣ ਅਤੇ ਜੀਤੇ ਦੀ ਹਿੱਕ 'ਤੇ ਸੱਪ ਲੱਟਣ, ਇਹ ਨਹੀਂ ਮੈਂ ਹੋਣ ਦਿੰਦਾ। ਹੁਣ ਤਾਂ ਸਾਹੇ ਬੱਧੀ ਲੱਤ ਵਾਲਾ ਕੰਮ ਜਿਹੜੀ ਉਹਨੂੰ ਅੰਜਾਮ ਦੇਣਾ ਹੀ ਪਊਗਾ। ਭੱਜ ਲੈ ਫਿਰ ਜਿੱਥੇ ਭੱਜ ਹੁੰਦਾ ਹੈ। ਆ ਗਿਆ ਜੀਤਾ।